ओके तो स्टार्ट कर दे जी। सो जो आपा जो पैसेज करना जी नाम हों जाएगा व्हाट आर ड्रीम्स। ठीक है जी। देखो फाइनल दे आपा जब आप पॉइंट ऑफ व्यू तो देखिए तो सेकंड सेकंड पैसेज हो सकता है। कल जेड़ा आपा कीता सी वो बहुत ज्यादा टफ लेवल दा सी वो थर्ड हो सकता वा ते बाकी जो आपा कल कीता सी वो लेवल दी रीडिंग नहीं हुंदी हुंदी फाइनल दे विच। पर जेड़ा आपा हुण कर लगे हैं फाइनल लेवल दा पैसेज हो सकता वा ते जे हुण आवे ते फाइनल दे विच सेकंड हो सकता है जी। हां जी देखते हैं जी आपा। तो देखो जे आपा पहले फाइव देखिए जी तो अपने कोले हैडिंग्स है जी लॉन्ग हेडिंग्स अपने कोले जी। तो पता जदों ये स्टार्टिंग दे विचों फाइनल दे विच मान के चलो तुसी सेकंड पैसेज दे उपर गए सेकंड पैसेज दे विच तुहाडे कोल स्टार्टिंग दे विच ही आह वालियां मान के चलो हेडिंग्स पईयां वा। हुण बच्चे ने की करना सब तो पहले हेडिंग्स करन लग गया नी तो ये रोंग स्ट्रेटजी है तुहाडे तो थर्ड पैसेज तक पहुंचे नहीं जाना जी। फिर तुसी ये वाली टाइप नू हले नहीं करना तो ये टाइप नू स्किप कर दो एक करी। गांह चलते हैं आपां ते गांह जाके देखिए तां अपने कोले अगे थ्री मल्टीपल चॉइस क्वेश्चन है जी। छे तो लेके अठ तक अपने कोले तीन मल्टीपल है जी। तो तुहानू पता भी मल्टीपल ते टाइम जेड़ा हुंदा वो थोड़ा ज्यादा लगता हुंदा। तो जे तुसी थर्ड भी देखो जी तो थर्ड टाइप दे विच अपने कोले पीपल दे नेम दिते हुए है ते आपां स्टेटमेंट मैच करनी है भी किने केड़ी गल कही है। हुण जे आपां तीन दियां तिने टाइप देखिए तो टाइप सौखियां तो है नहीं है जी थोड़ी डिफिकल्ट लेवल दियां टाइप्स है क्योंकि वैसे नॉर्मली की हुंदा ट्रू फॉल्स नॉट गिवन हुंदे आ जां ब्लैंक्स वगैरह हुंदियां हेडिंग होण भी तो चलो छोटियां हुंदियां वा दूसरियां। तो अपने कोले पहली टाइप जिहड़ी दित्ती हुई है हेडिंग वाली वो आपां हले करनी नहीं वो तो आपां करांगे सब तो थर्ड नंबर दे उपर जी। हुण तुहाडे कोल दो चीजां रह गईयां जी जां तुसीं मल्टीपल चॉइस कर सकदे हो जी ते जां तुसीं फिर जो ध्यान नाल देखो मैं तुहानू कहा सीगा कि जदों आपां नूं पीपल दित्ते होण जी कि केड़े परसन ने केड़ी गल कही है जदों आपां नूं ज्यादा परसन दित्ते होण ध्यान नाल देखो आपां नूं ज्यादा परसन दित्ते है जी। कम से कम किन्ने दित्ते है जी 7% दित्ते है जी आपां नूं ते पुछे किन्ने गए जी नीचे अपने तो पुछे तुहाडे कोल 6 गए है जी। यानी कि परसन एक की है वो स्पेयर होगा फालतू होगा वो लगना नहीं किसी दिन। ਠੀਕ ਹੈ ਜੀ ਤੇ ਤਾਂ ਆਪਾਂ ਦੇਖਦੇ ਵੀ ਕੀ ਲਿਖਿਆ ਵਾ ਵੀ ਤੁਸੀਂ ਜ਼ਿਆਦਾ ਵਾਰ ਇੱਕ ਨੂੰ ਯੂਜ਼ ਕਰ ਸਕਦੇ ਹੋ ਤਾਂ ਨਹੀਂ ਲਿਖਿਆ ਹੈ ਜੀ ਯਾਨੀ ਕਿ ਸਿੰਗਲ ਟਾਈਮ ਹੀ ਸਾਰੇ ਲੱਗਣਗੇ ਜੀ। ਤਾਂ ਹੁਣ ਤੁਹਾਨੂੰ ਪਤਾ ਕਿ ਜਦੋਂ ਪਰਸਨ ਆਪਾਂ ਨੂੰ ਜ਼ਿਆਦਾ ਦਿੱਤੇ ਹੋਣ ਤੇ ਕੀ ਕਰਦੇ ਹੁੰਦੇ ਆ ਯਾਨੀ ਕਿ ਰੀਡਿੰਗ ਦੇ ਵਿੱਚ ਸਪੇਸ ਥੋੜੀ ਘਿਰਦੇ ਹੁੰਦੇ ਆ ਜੀ। ਫੋਰ ਐਗਜ਼ਾਮਪਲ ਮੰਨ ਕੇ ਲਓ ਜੇ ਆਪਾਂ ਸਿਗਮੰਡ ਦੀ ਗੱਲ ਕਰੀਏ ਤਾਂ ਬਸ 4-5 ਲਾਈਨਾਂ ਦੇ ਵਿੱਚ ਹੀ ਗੱਲ ਕੀਤੀ ਹੋਊਗੀ ਜੀ। ਜੇ ਆਪਾਂ ਯਾਨੀ ਕਿ ਹੈਬਸਨ ਦੇ ਕੋਲ ਜਾਈਏ ਸਿਰਫ 3-4 ਲਾਈਨਾਂ ਹੀ ਜਿੰਨੇ ਪਰਸਨ ਜ਼ਿਆਦਾ ਹੋਣਗੇ ਰੀਡਿੰਗ ਦੇ ਵਿੱਚ ਸਪੇਸ ਘੱਟ ਕੇ ਰਹੀ ਹੋਊਗੀ। ਜਿੰਨੇ ਪਰਸਨ ਜ਼ਿਆਦਾ ਹੋਣਗੇ ਫੋਰ ਐਗਜ਼ਾਮਪਲ ਮੰਨ ਕੇ ਚਲੋ 4 ਪਰਸਨ ਹੀ ਹੈ ਸਿਰਫ ਜੇ 4 ਪਰਸਨ ਹੀ ਹੋਣਗੇ ਤਾਂ ਕਮ ਸੇ ਕਮ ਪਹਿਲਾ ਹੋਊਗਾ 2 ਪੈਰਾਗ੍ਰਾਫ ਦੇ ਵਿੱਚ ਸ਼ਾਇਦ 3 ਦੇ ਵਿੱਚ ਹੋਵੇ ਦੂਸਰਾ ਫਿਰ ਹੋਊਗਾ 2 ਪੈਰਾਗ੍ਰਾਫ ਦੇ ਵਿੱਚ ਤਾਂ ਫਿਰ ਸ਼ਾਇਦ 2-2 ਪੈਰਾਗ੍ਰਾਫ ਦੇ ਵਿੱਚ ਹੋਣ ਜੀ। ਤਾਂ ਜਿੰਨੇ ਪਰਸਨ ਜ਼ਿਆਦਾ ਆ ਤੁਹਾਨੂੰ ਉਹ ਚੀਜ਼ ਦਾ ਫਾਇਦਾ ਹੈ ਜੀ। ਤਾਂ ਹੁਣ ਆਪਾਂ ਪਹਿਲੇ ਨੰਬਰ ਤੇ ਟਾਈਪ ਕਿਹੜੀ ਕਰਾਂਗੇ ਪਹਿਲੇ ਨੰਬਰ ਤੇ ਆਪਾਂ ਲਿਸਟ ਆਫ ਪੀਪਲ ਵਾਲੀ ਟਾਈਪ ਕਰਾਂਗੇ ਇਹ ਆਪਣੀ ਫਸਟ ਨੰਬਰ ਤੇ ਹੋਊਗੀ। ਦੂਸਰੇ ਨੰਬਰ ਤੇ ਆਪਾਂ ਕਰਾਂਗੇ ਮਲਟੀਪਲ ਚੁਆਇਸ ਕਰਾਂਗੇ ਕਿਉਂਕਿ ਹੈਡਿੰਗ ਤਾਂ ਆਪਾਂ ਕੀ ਕਰਨੀ ਆ ਵਾ ਥਰਡ ਨੰਬਰ ਤੇ ਹੀ ਕਰਾਂਗੇ ਕਿਉਂਕਿ ਉਹ ਟਾਈਪ ਲਾਸਟ ਉੱਪਰ ਹੀ ਕਰੀਦੀ ਹੁੰਦੀ ਹੈ ਜੀ। ਸੋ ਚਲੋ ਜੀ ਆਪਾਂ ਕਰਦੇ ਹਾਂ ਸ਼ੁਰੂ। ਤਾਂ ਸਭ ਤੋਂ ਪਹਿਲਾਂ ਆਪਣਾ ਜਿਹੜਾ ਜੋ ਫਸਟ ਸਟੈਪ ਕਿਹੜਾ ਜੀ ਹੁਣ ਜਦੋਂ ਆਪਾਂ ਟਾਈਪ ਨੂੰ ਸਿਲੈਕਟ ਕਰ ਲਿਆ ਤਾਂ ਹੁਣ ਆਪਾਂ ਸਾਰਿਆਂ ਦੇ ਨੇਮ ਦੇਖ ਲਈਏ ਜੀ। ਸਾਰਿਆਂ ਦੇ ਨੇਮ ਆਪਣੇ ਮਾਈਂਡ ਦੇ ਵਿੱਚ ਰੱਖ ਲਓ ਜੀ ਜਿਵੇਂ ਸਿਗਮੰਡ ਲਿਖਿਆ ਹੋਇਆ ਜੀ ਫਿਰ ਆਪਣੇ ਕੋਲ ਹੈਬਸਨ ਦਾ ਨਾਮ ਰੋਬਰਟ ਨੇਮ ਆਪਾਂ ਦੇਖਦੇ ਨਾਲ ਨਾਲ ਸਰਨੇਮ ਨੂੰ ਵੀ ਥੋੜਾ ਆਪਣੇ ਮਾਈਂਡ ਦੇ ਵਿੱਚ ਰੱਖਿਓ ਆਹ ਵਾਲਾ ਜਿਵੇਂ ਫਿਰ ਜੈਰੀ ਹੋ ਗਿਆ ਹਿਲ ਹੋ ਗਿਆ ਫਿਰ ਜੀ ਤੇ ਆਹ ਆਪਣੇ ਕੋਲ ਹੋ ਗਿਆ ਜੀ ਯਾਨੀ ਕਿ ਲਾਸਟ ਵਾਲਾ ਯਾਨੀ ਕਿ ਰੋਜ਼ਾ ਲੈਣ ਜਾ ਕੇ ਦੇਖਦੇ ਹੁਣ ਆਪਾਂ ਨੂੰ ਕਿਵੇਂ ਕਿਵੇਂ ਮਿਲਦੇ ਆ ਜੀ। ਹਾਂਜੀ ਜੀ ਆਪਾਂ ਲਾਸਟ ਉੱਪਰੋਂ ਵੀ ਸ਼ੁਰੂ ਕਰ ਸਕਦੇ ਹਾਂ ਸਟਾਰਟਿੰਗ ਤੋਂ ਵੀ ਕਰ ਸਕਦੇ ਹਾਂ ਤੁਹਾਡੀ ਮਰਜ਼ੀ ਹੈ ਜੀ ਇਹ ਚੀਜ਼। ਹਾਂਜੀ ਤੇ ਧਿਆਨ ਨਾਲ ਦੇਖਿਓ ਜੀ ਜੇ ਆਪਾਂ ਜਿਵੇਂ ਆਪਾਂ ਜੀ ਤੋਂ ਸ਼ੁਰੂ ਕੀਤਾ ਤਾਂ ਆਪਾਂ ਨੂੰ ਲਾਸਟ ਵਾਲਾ ਮਿਲ ਗਿਆ ਜੀ ਇੱਥੇ ਜੋ ਰੋਜ਼ਲਿੰਡ ਸੀਗਾ ਜੀ ਆਪਣੇ ਕੋਲ ਤਾਂ ਲਾਸਟ ਵਾਲਾ ਪਰਸਨ ਪਿਆ ਜੀ ਆਪਣੇ ਕੋਲੇ। ਸਰਨੇਮ ਕਿਤੇ ਹੋਰ ਲਿਖਿਆ ਬਿਲਕੁਲ ਜੀ ਗਾਂਹ ਜਾ ਕੇ ਸਰਨੇਮ ਵੀ ਲਿਖਿਆ ਪਿਆ ਜੇ ਆਪਾਂ ਨੂੰ ਉੱਥੋਂ ਨਾ ਲੱਭਿਆ ਤਾਂ ਨੀਚੇ ਆ ਕੇ ਤੇ ਗਾਂਹ ਪਤਾ ਲੱਗ ਗਿਆ ਵੀ ਇਹ ਸ਼ੀ ਨੂੰ ਕਹਿ ਰਹੇ ਆ ਆ ਸ਼ੀ ਪ੍ਰੋਨਾਉਨ ਨੂੰ ਵੀ ਕਹਿੰਦਾ ਵਾ ਯਾਨੀ ਕਿ ਰੋਜ਼ਲਿੰਡ ਦਾ ਹੀ ਹੈ ਜੀ ਤਾਂ ਆ ਆਪਣੇ ਕੋਲੇ ਗੱਲ ਕੀਤੀ ਪਈ ਹੈ ਜੀ। ਫਿਰ ਆਪਣੇ ਕੋਲੇ ਯਾਨੀ ਕਿ ਆਹ ਵਾਲਾ ਇੱਕ ਮਿਲ ਗਿਆ ਜੀ ਹਿਲ ਵਾਲਾ ਵੀ ਸੀਗਾ ਆਪਣੇ ਕੋਲੇ ਇੱਕ ਤਾਂ ਇਹ ਆਪਾਂ ਦੇਖਦੇ ਹਾਂ ਜੀ। ਸੋ ਇਹ ਵੀ ਕੀ ਹੈ ਜੀ ਸ਼ੀ ਆ ਗਾਂਹ ਜਾ ਕੇ ਪ੍ਰੋਨਾਉਨ ਲਾਇਆ ਹੋਇਆ ਸੋ ਇਹ ਆਪਣੇ ਕੋਲੇ ਇੱਥੇ ਇੱਥੋਂ ਤੱਕ ਗੱਲ ਕੀਤੀ ਹੈ ਜੀ ਆਹ ਵਾਲੀ ਗੱਲ ਜੀ ਇਹਦੀ। ਆਪਣੇ ਕੋਲੇ ਦੋ ਜਿਹੜੇ ਨੇਮ ਸੀਗੇ
ਉਹ ਆਪਾਂ ਫਾਈਂਡ ਆਊਟ ਕਰ ਲਏ। ਜੇ ਆਪਾਂ ਤਾਂ ਚੱਲੀਏ ਹੋਰ ਤਾਂ ਆਪਾਂ ਨੂੰ ਜੈਰੀ ਨੇਮ ਮਿਲਦਾ ਜੀ, ਜੈਰੀ ਵੀ ਉੱਥੇ ਲਿਖਿਆ ਪਿਆ ਸੀਗਾ ਜੀ। ਤਾਂ ਗਾਂਹ ਜਾ ਕੇ ਸਰਨੇਮ ਆਪਾਂ ਨੂੰ ਫਿਰ ਮਿਲਦਾ ਜੀ ਇੱਕ ਜਗ੍ਹਾ ਤੇ ਜੀ, ਤੇ ਗਾਂਹ ਆਪਾਂ ਨੂੰ ਕੁਝ ਨਹੀਂ ਮਿਲਿਆ। ਹਾਂਜੀ, ਗਾਂਹ ਜਾ ਕੇ ਗਾਂਹ ਫਿਰ ਲਿਖਿਆ ਪਿਆ ਜੀ ਸਰਨੇਮ ਹੁੰਦਾ। ਧਿਆਨ ਨਾਲ ਦੇਖਿਓ ਤਾਂ ਆਪਣੇ ਕੋਲੇ ਕੋਲਮ ਲਾ ਕੇ ਕਿੰਨੀਆਂ ਲਾਈਨਾਂ ਵਾ, 4 ਕੁ ਸੈਂਟੈਂਸਸ ਆਪਣੇ ਕੋਲ ਹੈਗੇ ਆ ਜੀ। ਹੋਰ ਆਪਾਂ ਬੈਕ ਚੱਲਦੇ ਹਾਂ ਜੀ, ਜਿਹੜੇ ਜਿਹੜੇ ਨਾਮ ਆਪਾਂ ਨੂੰ ਮਿਲੀ ਜਾਣਗੇ ਆਪਾਂ ਕੀ ਕਰੀ ਜਾਣੇ ਆ, ਉਹ ਰਾਊਂਡ ਕਰੀ ਜਾਣੇ ਆ ਜੀ ਆਪਾਂ। ਤੇ ਜੇ ਆਪਾਂ ਆਹ ਵਾਲਾ ਨਾਮ ਦੇਖੀਏ ਤਾਂ ਹੈ ਹੀ ਨਹੀਂ ਸੀਗਾ ਜੀ, ਜੁਵਲ ਨੇਮ ਤਾਂ ਕਿਤੇ ਹੈ ਹੀ ਨਹੀਂ ਸੀਗਾ ਜੀ ਉੱਥੇ। ਆਹ ਵਾਲਾ ਜਿਹੜਾ ਨਾਮ ਇੱਥੇ ਦਿੱਤਾ ਇਹ ਆਪਣੇ ਕੋਲੇ ਉਹ ਦੇ ਵਿੱਚ ਬਾਕਸ ਦੇ ਵਿੱਚ ਨਾਮ ਹੈ ਨਹੀਂ ਸੀਗਾ ਜੀ। ਦੇ ਆਪਾਂ ਦੇਖੀਏ ਯਾਨੀ ਕਿ ਪੀਟਰਸ ਵਾਲਾ ਨੇਮ ਤਾਂ ਆਹ ਵੀ ਆਪਣੇ ਕੋਲੇ ਕਿਤੇ ਹੈ ਨਹੀਂ ਸੀਗਾ ਜੀ, ਰਿਸਰਚਰ ਪੀਟਰਸ ਕਿਤੇ ਵੀ ਨਹੀਂ ਸੀਗਾ ਜੀ ਆਪਣੇ ਕੋਲੇ। ਲੋਏ ਜੇ ਤੁਸੀਂ ਆਹ ਵਾਲਾ ਦੇਖੋ ਸਰਨੇਮ, ਆਹ ਵਾਲਾ ਨਾਮ ਤਾਂ ਸੀ ਨਹੀਂ, ਤੁਸੀਂ ਜਾ ਕੇ ਵੈਰੀਫਾਈ ਬਾਕਸ ਦੇ ਵਿੱਚੋਂ ਕਰ ਸਕਦੇ ਹੋ ਕਿ ਪੀਟਰਸ ਵਾਲਾ ਨੇਮ ਤਾਂ ਆਪਣੇ ਕੋਲੇ ਬਾਕਸ ਦੇ ਵਿੱਚ ਹੈ ਹੀ ਨਹੀਂ ਹੈ ਜੀ। ਸੋ ਆਪਾਂ ਕੀ ਕਰਤਾ, ਉਹ ਆਪਣਾ ਜਿਹੜਾ ਸੀਗਾ ਪੈਰਾਗ੍ਰਾਫ ਉਹ ਖਾਲੀ ਹੈ ਇੱਕ ਤਰ੍ਹਾਂ ਦਾ। ਹਾਂਜੀ, ਤਾਂ ਇਹਦੇ ਵਿੱਚ ਆਪਾਂ ਨੂੰ ਹੋਰ ਕੋਈ ਨੇਮ ਮਿਲਿਆ ਜੀ? ਨਹੀਂ, ਹੋਰ ਕੋਈ ਵੀ ਨੇਮ ਨਹੀਂ ਮਿਲਿਆ। ਤਾਂ ਆਪਾਂ ਹੋਰ ਬੈਕ ਚੱਲਦੇ ਹਾਂ ਜੀ। ਦੇਖੋ ਆ ਲਾਸਟ ਲਾਈਨ ਤੇ ਹੀ ਲਿਖਿਆ ਵਾ, ਮਤਲਬ ਕਿ ਪੱਕਾ ਪਿਛਲੇ ਪੈਰੇ ਦੇ ਵਿੱਚ ਵੀ ਕੋਈ ਨਾ ਕੋਈ ਨੇਮ ਪਿਆ ਵਾ ਜੀ ਆਪਣੇ ਕੋਲ। ਆਪਣੇ ਕੋਲੇ ਪਿਛਲੇ ਦੇ ਵਿੱਚ ਕੋਈ ਨਾ ਕੋਈ ਨਾਮ ਜਿਹੜਾ ਹੈਗਾ ਉਹ ਪਿਆ ਵਾ ਜੀ। ਤਾਂ ਇੱਥੇ ਜੇ ਆਪਾਂ ਧਿਆਨ ਨਾਲ ਦੇਖੀਏ ਜੀ, ਹਾਂਜੀ, ਜੇ ਆਪਾਂ ਇੱਥੋਂ ਸਟਾਰਟਿੰਗ ਤੋਂ ਗੱਲ ਕਰੀਏ ਤਾਂ ਓਕੇ, ਹਾਂਜੀ ਆਹ ਆਪਣੇ ਕੋਲ ਇੱਕ ਨਾਮ ਪਿਆ ਸੀ, ਧਿਆਨ ਨਾਲ ਦੇਖ ਆਹ ਵਾਲ। ਤੇ ਗਾਂਹ ਜਾ ਕੇ ਇਹਨੂੰ ਹੀ ਬਾਅਦ ਚੋਂ ਹੀ ਕਹਿਤਾ ਜੀ, ਤਾਂ ਆਪਣੇ ਕੋਲੇ 2-3 ਲਾਈਨਾਂ ਇਹ ਵਾਲੇ ਪਰਸਨ ਦੀਆਂ ਵੀ ਮਿਲਦੀਆਂ ਜੀ। ਠੀਕ ਹੈ ਜੀ, ਹੋਰ ਆਪਾਂ ਬੈਕ ਜਾ ਕੇ ਦੇਖਦੇ ਜੀ, ਹੋਰ ਦੇਖਦੇ ਵੀ ਹੋਰ ਆਪਾਂ ਨੂੰ ਕਿਹੜੇ ਕਿਹੜੇ ਨੇਮ। ਜੇ ਆਪਾਂ ਤਾਂ ਦੇਖੀਏ ਤਾਂ ਆਪਾਂ ਨੂੰ ਹਾਲੇ ਤੱਕ ਕੋਈ ਨੇਮ ਮਿਲਿਆ ਨਹੀਂ ਗਾ ਜੀ। ਹਾਂਜੀ, ਸੀ ਦੇ ਵਿੱਚ ਚੱਲਦੇ ਹਾਂ ਜੀ। ਸੀ ਦੇ ਵਿੱਚ ਜੇ ਤੁਸੀਂ ਧਿਆਨ ਨਾਲ ਦੇਖੋ ਤਾਂ ਇੱਕ ਨਾਮ ਆਪਣੇ ਕੋਲੇ ਪਿਆ ਜੀ, ਆਹ ਵਾਲਾ ਹੈਬਸਨ ਵਾਲਾ ਨੇਮ ਜਿਹੜਾ ਸੀ ਉਹ ਹੈਬਸਨ ਵਾਲਾ ਨੇਮ ਹੋ ਗਿਆ ਜੀ ਆਪਣੇ ਕੋਲੇ ਇੱਕ। ਤੇ ਜੇ ਤੁਸੀਂ ਧਿਆਨ ਨਾਲ ਦੇਖੋ ਤਾਂ ਰੋਬਰਟ ਨੇਮ ਵੀ ਆਪਣੇ ਕੋਲ ਸੀਗਾ ਜੀ, ਰੋਬਰਟ ਨੇਮ ਵੀ ਆਪਣੇ ਕੋਲ ਸੀਗਾ ਜੀ। ਤਾਂ ਆਹ ਵਾਲੇ 2 ਨੇਮ ਜਿਹੜੇ ਹੈਗੇ ਆਪਾਂ ਇਹ ਸਰਕਲ ਕਰ ਲਏ ਜੀ। ਬੀ ਉੱਪਰ ਚੱਲਦੇ ਜੀ ਆਪਾਂ, ਬੀ ਤਾਂ ਬੀ ਦੇ ਵਿੱਚ ਆਪਾਂ ਨੂੰ ਨੇਮ, ਹਾਂਜੀ ਬੀ ਦੇ ਵਿੱਚ ਆਪਾਂ ਨੂੰ ਕੋਈ ਵੀ ਨੇਮ ਨਹੀਂ ਵੈਸੇ ਮਿਲਦਾ, ਪਰ ਆਹ ਸਰਨੇਮ ਸੀਗਾ ਜੀ ਇੱਕ ਪਰਸਨ ਦਾ, ਆਹ ਵਾਲਾ ਇੱਕ ਪਰਸਨ ਦਾ ਸਰਨੇਮ ਸੀਗਾ। ਚਲੋ ਆਪਾਂ ਸਟਾਰਟਿੰਗ ਚ ਦੇਖ ਲੈਂਦੇ ਹਾਂ ਕੋਈ ਆਪਾਂ ਨੂੰ ਮਿਲ ਰਿਹਾ ਹੋਵੇ ਜੀ ਇੱਥੇ। ਸਟਾਰਟਿੰਗ ਦੇ ਵਿੱਚ ਆਪਾਂ ਜੇ ਦੇਖੀਏ ਤਾਂ ਜੀ ਤਾਂ ਆਪਾਂ ਨੂੰ ਨਾਮ ਮਿਲ ਗਿਆ ਸਿਗਮੰਡ, ਜਿਹੜਾ ਪਹਿਲੇ ਨੰਬਰ ਤੇ ਸੀਗਾ ਜੀ ਸਿਗਮੰਡ ਮਿਲ ਗਿਆ ਜੀ ਆਪਾਂ ਨੂੰ। ਤਾਂ ਦੇਖਿਓ ਹੁਣ ਆਪਾਂ ਕੀ ਕੀਤਾ, ਜਿੰਨੇ ਵੀ ਆਪਣੇ ਕੋਲੇ ਨਾਮ ਸੀਗੇ ਜੀ ਆਹ ਹੁਣ ਗਾਂਹ ਜਾ ਕੇ ਫਿਰ ਇਹਦਾ ਸਰਨੇਮ ਵਗੈਰਾ ਹੀ ਲਾਇਆ ਗਿਆ ਹੋਊਗਾ। ਦੇਖਦੇ ਆਪਾਂ ਕਿੱਦਾਂ ਕਿੱਦਾਂ ਕੀਤਾ ਹੈ। ਤਾਂ ਹੀ ਕਹਿੰਦੇ ਲਾਇਆ ਵਾ, ਹੀ ਤਾਂ ਸਿਗਮੰਡ ਦੇ ਲਈ ਹੀ ਲਾਇਆ। ਤਾਂ ਜੇ ਆਪਾਂ ਕੋਲਮ ਲਾ ਕੇ ਦੇਖੀਏ ਤਾਂ 4-5 ਲਾਈਨਾਂ ਦੇ ਵਿੱਚ ਗੱਲ ਇਹਦੀ ਹੋਈ ਹੋਣੀ। ਤਾਂ ਦੇਖੋ ਹੁਣ ਪੀਪਲ ਆਪਾਂ ਜਿੰਨੇ ਵੀ ਸੀਗੇ ਆਪਣੇ ਕੋਲੇ ਤੇ ਉਹ ਆਪਾਂ ਸਰਕਲ ਕਰ ਲਏ ਜੀ ਸਾਰੇ। ਹੁਣ ਆਪਾਂ ਨੂੰ ਪਤਾ ਲੱਗ ਗਿਆ ਵੀ ਕਿਹੜੇ ਕਿਹੜੇ ਨੇ ਗੱਲ ਕਿੱਥੇ ਕਿੱਥੇ ਕੀਤੀ ਹੋਈ ਹੈ ਜੀ। ਤਾਂ ਹੁਣ ਆਪਾਂ ਸਭ ਤੋਂ ਪਹਿਲਾਂ ਪੀਪਲ ਜਿਹੜੇ ਹੈਗੇ ਇਹ ਆਪਾਂ ਦੇਖਾਂਗੇ ਜੀ, ਫਿਰ 2nd ਨੰਬਰ ਤੇ ਆਪਾਂ ਫਿਰ ਕੋਈ ਹੋਰ ਟਾਈਪ ਕਰਾਂਗੇ। ਚਲੋ ਜੀ ਆਪਾਂ ਚੱਲਦੇ ਹਾਂ ਜੀ। ਤਾਂ ਦੇਖੋ ਆਪਾਂ ਲਾਸਟ ਤੋਂ ਸਟਾਰਟ ਕਰ ਸਕਦੇ, ਤੁਹਾਡੀ ਮਰਜ਼ੀ, ਜਿੱਥੋਂ ਵੀ ਆਪਾਂ ਸਟਾਰਟ ਕਰਨਾ ਹੋਵੇ ਕਰ ਸਕਦੇ ਹਾਂ। ਜਿਵੇਂ ਲਾਸਟ ਵਾਲੇ ਜਸਟ ਆ 4 ਕੁ ਲਾਈਨਾਂ ਦੇ ਵਿੱਚ ਗੱਲ ਕੀਤੀ ਸੀ, ਤਾਂ ਇਹਨੇ ਫਿਰ 3 ਕੁ ਲਾਈਨਾਂ ਦੇ ਵਿੱਚ ਗੱਲ ਕੀਤੀ ਸੀ। ਤੁਸੀਂ ਹੁਣ ਜਿਹੜਾ ਮਰਜ਼ੀ ਸ਼ੁਰੂ ਕਰ ਸਕਦੇ ਹੋ ਜੀ। ਹੁਣ ਇਹ ਚੀਜ਼ ਦੇ ਵਿੱਚ ਸ਼ੁਰੂਆਤ ਤੋਂ ਕਰਨਾ ਜਾਂ ਲਾਸਟ ਉੱਪਰੋਂ ਕਰਨਾ, ਇਹ ਚੀਜ਼ ਦਾ ਯਾਨੀ ਕਿ ਕੋਈ ਵੀ ਚੀਜ਼ ਹੈ ਨਹੀਂ ਇਹਦੇ ਵਿੱਚ। ਹਾਂਜੀ ਚਲੋ ਆਪਾਂ ਕਰਦੇ ਹਾਂ ਸ਼ੁਰੂ ਜੀ। ਧਿਆਨ ਨਾਲ ਦੇਖ ਲਓ ਆਪਣੇ ਕਿ ਰੋਜ਼ਨ ਕੋਲ ਚੱਲਦੇ ਹਾਂ, ਆਪਾਂ ਦੇਖਦੇ ਵੀ ਇਹ ਕੀ ਕਹਿੰਦਾ ਜੀ। ਸਭ ਤੋਂ ਪਹਿਲਾਂ ਆਪਾਂ ਸੇਧ ਵਾਲੀ ਲਾਈਨ ਪੜ੍ਹਨੀ ਹੁੰਦੀ ਹੈ ਜੀ, ਕਿ ਜਿਹਦੇ ਵਿੱਚ ਇਹਨੇ ਕੁਝ ਨਾ ਕੁਝ ਕਿਹਾ ਵਾ ਜੀ। ਸਭ ਤੋਂ ਪਹਿਲਾਂ ਸੇਧ ਵਾਲੀ ਲਾਈਨ ਤਾਂ ਕਿੱਥੋਂ ਸ਼ੁਰੂ ਕਰੀਏ ਜੀ? ਹਾਂਜੀ ਆਹ ਵਾਲੀ ਲਾਈਨ ਜਿਹੜੀ ਆ ਸਾਰੀ ਹੈਗੀ ਹੈ ਆਹ ਵਾਲੀ ਲਾਈਨ ਜੀ। ਜੇ ਆਪਾਂ ਸਮਝੀਏ ਤਾਂ ਕੀ ਕਹਿੰਦੇ, ਜੇ ਆਪਾਂ ਹਾਂਜੀ ਆਹ ਲਾਈਨ ਵੀ ਪੜ੍ਹਨੀ ਹੋਵੇ ਤਾਂ ਕਹਿੰਦੇ ਫੋਰ ਐਗਜਾਂਪਲ ਜਿਹੜੇ ਪੂਅਰ ਕੁਆਲਿਟੀ ਦੇ ਕਹਿੰਦੇ ਡਰੀਮ ਹੈਗੇ ਆ, ਕਹਿੰਦੇ ਯੂਜਲੀ, ਕਹਿੰਦੇ ਯੂਜਲੀ ਕੀ ਹੁੰਦੇ ਜੀ, ਕਹਿੰਦੇ ਉਹ ਚੀਜ਼ਾਂ ਦੇ ਹੁੰਦੇ ਆ ਜੀ, ਕਹਿੰਦੇ ਆ ਹਾਂਜੀ ਰੈਦਰ ਦੈਨ ਪੀਪਲ, ਪੀਪਲ ਦੇ ਡਰੀਮ ਨਹੀਂ ਹੁੰਦੇ, ਉਹ ਚੀਜ਼ਾਂ ਦੇ ਹੁੰਦੇ ਕਹਿੰਦੇ। ਕਹਿੰਦੇ ਜੇ ਕਹਿੰਦੇ ਯੂ ਆਰ ਗੋਇੰਗ ਟੂ, ਕਹਿੰਦੇ ਜੇ ਤੁਸੀਂ ਸਮਝਣਾ ਵਾ ਇਹ ਚੀਜ਼ ਨੂੰ, ਹਿਊਮਨ ਬਿਹੇਵੀਅਰ ਨੂੰ ਜੇ ਤੁਸੀਂ ਸਮਝਣਾ ਵਾ ਤਾਂ ਜੀ ਕਹਿੰਦੇ। ਹਾਂਜੀ ਇਹ ਗੱਲ ਕਿਹਨੇ ਕਹੀ ਹੈ? ਜੋ ਰੋਸਲਿੰਡ ਆ ਜੀ ਕਹਿੰਦੇ। ਅੱਗੇ ਜਾ ਕੇ ਦੇਖਦੇ ਨੇ ਹੋਰ ਕਿਹੜੀ ਗੱਲ ਕਹੀ ਹੈ ਜੀ, ਅੱਗੇ ਜਾ ਕੇ ਦੇਖਦੇ ਵੀ ਇਹਨੇ ਹੋਰ ਕੀ ਗੱਲ ਕਹੀ ਹੈ। ਸੋ ਇਹ ਚੇਅਰਮੈਨ ਆ ਜੀ ਕਿੱਥੋਂ ਦਾ, ਕਹਿੰਦੇ ਹੇਅਰ ਇਜ਼ ਏ ਬਿਗ ਪੀਸ ਆਫ ਇਟ। ਕਿਹੜੀ ਗੱਲ ਕਹੀ ਜੀ ਇਹਨੇ? ਕਹਿੰਦੇ ਡ੍ਰੀਮਿੰਗ ਜਿਹੜੀ ਕਹਿੰਦੇ ਹੈਗੀ ਆ ਜੀ ਆਪਣੀ,
ਕਹਿੰਦੇ ਉਹ ਸਟੋਰਿੰਗ ਟੈਲਿੰਗ ਟਾਈਮ ਹੁੰਦਾ ਵਾ ਜਿਹੜਾ ਆਪਣੀ ਹੈਲਪ ਕਰਦਾ ਜੀ ਕਹਿੰਦੇ ਜਾਣਨ ਦੇ ਵਿੱਚ ਹੂ ਵੀ ਆਰ ਬਈ ਆਪਾਂ ਕੌਣ ਆ ਜੀ। ਕਹਿੰਦੇ ਡ੍ਰੀਮਿੰਗ ਜਿਹੜੀ ਹੁੰਦੀ ਹੈ ਉਹ ਸਟੋਰੀ ਟੈਲਿੰਗ ਟਾਈਮ ਹੁੰਦੀ ਹੈ ਜਿਹੜੀ ਆਪਣੀ ਹੈਲਪ ਕਰਦਾ ਜਾਣਨ ਦੇ ਵਿੱਚ ਵੀ ਆਪਾਂ ਕੌਣ ਆ ਜੀ। ਤੇ ਗਾਂਹ ਜਾ ਕੇ ਸਰਨੇਮ ਲਿਖਿਆ ਪਿਆ ਉਹ ਸਰਨੇਮ ਵਾਲੀ ਲਾਈਨ ਵੀ ਆਪਾਂ ਇੱਕ ਪੜ੍ਹ ਲੈਂਦੇ ਹਾਂ ਜੀ। ਕਹਿੰਦੇ ਪਰਸਨ ਨੇ ਹੈਜ਼ ਬੀਨ ਸਟੱਡੀਂਗ, ਕਹਿੰਦੇ ਜੀ ਪਰਸਨ ਸਟੱਡੀ ਕਰ ਰਿਹਾ ਕਿਹੜੀ ਚੀਜ਼ ਨੂੰ, ਡਿਪਰੈਸ਼ਨ ਨੂੰ ਇਹ ਸਟੱਡੀ ਕਰ ਰਿਹਾ ਜੀ। ਕਹਿੰਦੇ ਕਾਹਦੇ ਵਿੱਚ ਨੇ ਕਿ ਡਿਵੋਰਸਡ ਮੈਨ ਤੇ ਵੂਮੈਨ, ਤੇ ਕਹਿੰਦੇ ਸ਼ੀਜ਼ ਫਾਈਂਡਿੰਗ ਨੇ ਤੇ ਉਹ ਫਾਈਂਡ ਕਰ ਰਿਹਾ ਵਾ ਗੁੱਡ ਡ੍ਰੀਮਰਸ ਜਿਹੜੇ ਲੋਕਾਂ ਨੂੰ ਚੰਗੇ ਡ੍ਰੀਮ ਸਮਝਦੇ ਆ ਜੀ। ਤਾਂ ਦੇਖੋ ਹਲੇ ਤੀਕਰ ਆਪਾਂ ਨੂੰ ਕੀ ਪਤਾ ਲੱਗਿਆ, ਹਲੇ ਤੀਕਰ ਪਤਾ ਲੱਗਿਆ ਕਿ ਜਿਹੜੀ ਡ੍ਰੀਮਿੰਗ ਹੁੰਦੀ ਹੈ ਜੀ ਉਹ ਸਟੋਰੀ ਟੈਲਿੰਗ ਟਾਈਮ ਹੁੰਦੀ ਹੈ ਜੋ ਆਪਣੀ ਹੈਲਪ ਕਰਦੀ ਹੈ ਇਹ ਜਾਣਨ ਦੇ ਵਿੱਚ ਵੀ ਆਪਾਂ ਕੌਣ ਹਾਂ ਜੀ। ਲਾਸਟ ਵਿੱਚ ਸ਼ੀ ਥਿੰਕਸ ਲਾਇਆ ਪਿਆ ਇਹ ਲਾਈਨ ਵੀ ਆਪਾਂ ਨੂੰ ਪੜ੍ਹਨੀ ਪੈਣੀ ਹੈ, ਜਿਹੜੀ ਕੌਮਿਆਂ ਜਿਹੇ ਵਿੱਚ ਲਾਈਨ ਹੋਵੇ ਉਹ ਆਪਾਂ ਨੂੰ ਪੜ੍ਹਨੀ ਪੈਂਦੀ ਹੁੰਦੀ ਹੈ। ਸ਼ੀ ਥਿੰਕਸ ਕਹਿੰਦੀ ਰੋਜ਼ਲੈਂਡ ਸੋਚਦੀ ਆ ਡ੍ਰੀਮ, ਜਿਹੜੀ ਡ੍ਰੀਮਿੰਗ ਹੁੰਦੀ ਆ ਡ੍ਰੀਮਿੰਗ ਹੈਲਪਸ ਡਿਫਿਊਜ਼, ਡਿਫਿਊਜ਼ ਦਾ ਮਤਲਬ ਹੁੰਦਾ ਕਿਸੇ ਚੀਜ਼ ਨੂੰ ਸਟੋਪ ਕਰਨਾ, ਬੰਦ ਕਰਨਾ ਜੀ, ਜਿਵੇਂ ਬੋਮ ਜਿਹੜਾ ਹੁੰਦਾ ਉਹ ਡਿਫਿਊਜ਼ ਕਰ ਦਿੰਦੇ ਹੁੰਦੇ ਆ ਜੀ। ਡਿਫਿਊਜ਼ ਦਾ ਮਤਲਬ ਜਾਣੀ ਕਿ ਉਹ ਸਟੋਪ ਕਰ ਦਿੰਦੇ ਹੁੰਦੇ, ਬੰਦ ਕਰ ਦਿੰਦੇ ਹੁੰਦੇ ਉਹਨੂੰ ਜੀ, ਕੱਟ ਆਫ ਕਰਨਾ ਜੀ, ਇੱਦਾਂ ਮਤਲਬ ਜੀ। ਸੋ ਕਹਿੰਦੇ ਡ੍ਰੀਮਿੰਗ ਕਹਿੰਦੇ ਸਟੋਪ ਕਰਦੀ ਹੈ, ਕੱਟ ਆਫ ਕਰਦੀ ਕਿਹੜੀ ਚੀਜ਼ ਨੂੰ, ਜੋ ਕਹਿੰਦੇ ਸਟਰੋਂਗ ਇਮੋਸ਼ਨਸ ਹੁੰਦੀਆਂ ਜੀ। ਕਹਿੰਦੇ ਤਾਂ ਇਹ ਕੀ ਨੇ ਕਿਹਾ ਸਾਰੀਆਂ ਗੱਲਾਂ ਜਿਹੜੀਆਂ ਰੋਸ ਲੈਂਦੇ ਗੀ। ਚਲੋ ਜਾ ਕੇ ਆਪਾਂ ਮੈਚ ਕਰਦੇ ਹਾਂ, ਆਪਾਂ ਜਾ ਕੇ ਮੈਚ ਕਰਦੇ ਵੀ ਕੀ ਕੋਈ ਮੈਚ ਹੁੰਦੇ, ਰੋਜ਼ਲਿਨ ਜੋ ਹੈਗੀ ਉਹ ਜੀ ਨੰਬਰ ਵਾਲਾ ਵਿੱਚ, ਚਲੋ ਦੇਖਦੇ ਹਾਂ ਜੀ। ਦੇਖੋ ਸਭ ਤੋਂ ਪਹਿਲਾਂ ਜੋ ਵੀ ਆ ਫੁੱਲ ਫਾਰਮ ਜਿਹੜੀ ਆ ਚੀਜ਼ ਰਹਿਮ ਦੀ ਤਾਂ ਕੋਈ ਗੱਲ ਹੀ ਨਹੀਂ ਹੋਈ ਸੀ, ਯਾਨੀ ਕਿ ਆਹ ਵਾਲੀ ਚੀਜ਼ ਦੀ ਤਾਂ ਹਾਲੇ ਤੱਕ ਕੋਈ ਗੱਲ ਹੀ ਨਹੀਂ ਹੋਈ, ਸੋ ਆਪਾਂ ਨਾਮ ਦੇਖ ਕੇ ਛੱਡਤਾ ਜੀ। ਪੇਸ਼ੈਂਟ ਦੀ ਤਾਂ ਕੋਈ ਗੱਲ ਹੀ ਨਹੀਂ, ਕਹਿੰਦੇ ਪੇਸ਼ੈਂਟ ਦੇ ਡ੍ਰੀਮ ਜਿਹੜੇ ਹੁੰਦੇ ਉਹ ਬੈਨੀਫਿਸ਼ਲ ਹੁੰਦੇ ਟ੍ਰੀਟਮੈਂਟ ਦੇ ਲਈ, ਦੇਖੋ ਕਿਤੇ ਵੀ ਗੱਲ ਨਹੀਂ ਕੀਤੀ ਹੈ ਤਾਂ ਪੇਸ਼ੈਂਟ ਦੀ ਟ੍ਰੀਟਮੈਂਟ ਦੀਆਂ ਤਾਂ ਗੱਲਾਂ ਹੀ ਨਹੀਂ ਕੀਤੀਆਂ ਸੀਗੀਆਂ। ਡ੍ਰੀਮਸ ਕਹਿੰਦੇ ਹੈਲਪ ਕਰਦੇ ਆ ਲੋਕਾਂ ਦੀ, ਕੋਪ ਅਪ ਤਾਂ ਦੇਖੋ ਕੋਪ ਦਾ ਮਤਲਬ ਹੁੰਦਾ ਸਾਹਮਣਾ ਕਰਨਾ, ਕਹਿੰਦੇ ਡ੍ਰੀਮ ਲੋਕਾਂ ਦੀ ਹੈਲਪ ਕਰਦੇ ਆ ਡਿਫੀਕਲਟੀਜ਼ ਦਾ ਸਾਹਮਣਾ ਕਰਨ ਦੇ ਨਾਲ, ਜੋ ਆਪਾਂ ਡੇ ਟਾਈਮ ਜਿਹੜੀਆਂ ਡਿਫੀਕਲਟੀਜ਼ ਆਪਾਂ ਨੂੰ ਆਉਂਦੀਆਂ ਵਾ ਕਿਤੇ ਨਹੀਂ ਗੱਲ ਕੀਤੀ ਜੀ। ਦਿਨੇ ਜਿਹੜੀਆਂ ਆਪਾਂ ਨੂੰ ਡਿਫੀਕਲਟੀਜ਼ ਹੁੰਦੀਆਂ ਵਾ ਡ੍ਰੀਮ ਕਹਿੰਦੇ ਲੋਕਾਂ ਦੀ ਹੈਲਪ ਕਰਦੇ ਆ ਬਈ ਡਿਫੀਕਲਟੀ ਦਾ ਸਾਹਮਣਾ ਕਰਨ ਨੂੰ, ਕਿਤੇ ਨਹੀਂ ਗੱਲ ਹੋਈ। ਦੇਖੋ ਡੀਕੋਡਿੰਗ ਦਾ ਮਤਲਬ ਕੀ ਹੁੰਦਾ, ਡੀਕੋਡਿੰਗ ਦਾ ਮਤਲਬ ਹੁੰਦਾ ਕਿਸੇ ਚੀਜ਼ ਨੂੰ ਸਮਝਣਾ ਜੀ, ਡੀਕੋਡ ਕਰਨਾ ਜੀ, ਕਿਸੇ ਚੀਜ਼ ਨੂੰ ਡੀਕੋਡ ਕਰਨਾ, ਪਤਾ ਲਾਉਣਾ ਹੁੰਦਾ ਜੀ। ਕਹਿੰਦੇ ਡ੍ਰੀਮ ਨੂੰ ਸਮਝਣਾ ਕਿਹੜੀ ਚੀਜ਼ ਪ੍ਰੋਵਾਈਡ ਕਰਦਾ ਵਾ, ਕਹਿੰਦੇ ਰਿਮਾਈਂਡਰ ਹੁੰਦਾ ਇਹ ਹਿਊਮਨ ਡਿਜ਼ਾਇਰ ਦਾ, ਕਿਤੇ ਵੀ ਨਹੀਂ ਗੱਲ ਕੀਤੀ, ਹਿਊਮਨ ਡਿਜ਼ਾਇਰ ਨੂੰ ਲੈ ਕੇ ਤਾਂ ਕੋਈ ਗੱਲ ਹੀ ਨਹੀਂ ਹੋਈ ਜੀ। ਅੱਗੇ ਜਾ ਕੇ ਲਿਖਿਆ ਡ੍ਰੀਮਸ ਕਹਿੰਦੇ ਜਿਹੜੇ ਹੁੰਦੇ ਆ ਜੀ ਉਹ ਬੋਡੀ ਫੰਕਸ਼ਨ ਹੁੰਦੇ ਆ ਜਿਹੜੇ ਸਟਰੋਂਗ ਇਮੋਸ਼ਨ ਨੂੰ ਕੀ ਕਰਦੇ ਆ ਜੀ, ਕਾਬੂ ਕਰ ਲੈਂਦੇ ਆ ਜੀ। ਤੇ 14 ਦੇ ਵਿੱਚ ਕਿਹਾ ਡ੍ਰੀਮਸ ਸੀਮ ਟੂ ਬੀ ਰੈਂਡਮਲੀ ਅਕਰ, ਡ੍ਰੀਮਸ ਕਹਿੰਦੇ ਰੈਂਡਮਲੀ ਆਉਂਦੇ ਆ ਜੀ, ਕਹਿੰਦੇ ਬਈ ਜਾਣੀ ਕਿ ਰੈਂਡਮਲੀ ਕੋਈ ਵੀ ਡ੍ਰੀਮ ਆ ਸਕਦਾ ਜੀ। ਕਹਿੰਦੇ ਤੁਸੀਂ ਦੱਸੋ ਵੀ ਕਿਹੜਾ ਮੈਚ ਹੋ ਰਿਹਾ ਜੀ, ਲੈਂਗੁਏਜ ਕਿਹੜੀ ਮੈਚ ਹੋ ਰਹੀ ਜੀ। ਹਾਂਜੀ ਸਰ 13 13 ਬਿਲਕੁਲ ਜੀ, ਕਿਹੜੀ ਮੈਚ ਹੋ ਰਹੀ ਹੈ ਜੀ, 13 ਨੰਬਰ ਵਾਲੀ ਮੈਚ ਹੋ ਰਹੀ ਆ। ਡਿਫਿਊਜ਼ ਦਾ ਸਿਰਨਮ ਆਪਾਂ ਨੂੰ ਇੱਥੇ ਮਿਲ ਗਿਆ, ਕਿਸੇ ਚੀਜ਼ ਤੇ ਕਾਬੂ ਪਾਉਣਾ, ਸਟਰੋਂਗ ਮੋਸ਼ਨ ਮੈਚ ਹੋਈ ਜਾਂਦਾ ਸੀਗਾ ਜੀ। ਸੋ ਕਹਿੰਦੇ ਡ੍ਰੀਮਸ ਕਹਿੰਦੇ ਹੁੰਦੇ ਉਹ ਬੋਡੀ ਫੰਕਸ਼ਨ ਹੁੰਦੇ ਆ ਇੱਕ ਤਰ੍ਹਾਂ ਦੇ, ਜੋ ਸਟਰੋਂਗ ਮੋਸ਼ਨ ਨੂੰ ਕੀ ਕਰਦੇ, ਕਾਬੂ ਕਰਦੇ ਆ। ਸੋ ਜ਼ਿਆਦਾਤਰ ਲੈਂਗੁਏਜ ਕਿਹਦੇ ਨਾਲ ਮੈਚ ਹੋ ਗਈ ਸੀਗੀ, 13 ਨਾਲ ਜਾ ਕੇ ਜੀ। ਹੁਣ ਆਪਾਂ ਜਿਹੜਾ ਤਾਂ ਵਾਲਾ ਰਾਈਟਰ ਪਿਆ ਉਹ ਆਪਾਂ ਨੂੰ ਤਾਂ ਹੀ ਮਿਲ ਗਿਆ ਜੀ, ਚੈਨਲ ਦੇਖਿਓ ਜੇ ਆਪਾਂ ਰੀਡਿੰਗ ਦੇ ਵਿੱਚ ਜਾਵਾਂਗੇ ਤਾਂ ਆਹ ਆਪਣੇ ਕੋਲ ਰਾਈਟਰ ਤਾਂ ਵਾਲਾ ਪਿਆ ਜੀ, ਪਰਸਨ ਜਿਹੜਾ ਹੈਗਾ। ਸੋ ਯੂਨੀਵਰਸਿਟੀ ਦਾ ਕੋਈ ਨਾ ਕੋਈ ਪ੍ਰੋਫੈਸਰ ਵਗੈਰਾ ਹੋਊਗਾ ਜੀ ਉੱਥੇ ਕੋਈ। ਤੇ ਕਹਿੰਦੇ ਹੂ ਹੈਜ਼ ਸਟੱਡੀਡ, ਜਿਹੜਾ ਕਹਿੰਦੇ ਸਟੱਡੀਡ ਕਰ ਚੁੱਕਾ ਵਾ, ਕਾਹਦੇ ਤੇ ਸਟੱਡੀਜ਼ ਕੀਤੀ ਇਹਨੇ, ਯੂਜ਼ ਆਫ ਡ੍ਰੀਮ, ਕਹਿੰਦੇ ਜੀ ਇਹਨੇ ਡ੍ਰੀਮ ਦੇ ਯੂਜ਼ ਤੇ ਸਟੱਡੀ ਕੀਤੀ ਹੈ, ਜਿਹੜਾ ਯੂਜ਼ ਕਹਿੰਦੇ ਥੈਰੇਪੀ ਦੇ ਵਿੱਚ ਯੂਜ਼ ਹੁੰਦਾ ਵਾ। ਕਹਿੰਦੇ ਜੀ ਇਹਨੇ ਡ੍ਰੀਮ ਦਾ ਇੱਕ ਯੂਜ਼ ਦੇਖਿਆ ਜਿਹੜਾ ਥੈਰੇਪੀ ਦੇ ਵਿੱਚ ਯੂਜ਼ ਹੁੰਦਾ। ਸੇ ਹਾਂਜੀ ਇਹ ਕੀ ਕਹਿੰਦਾ, ਕਹਿੰਦੇ ਡ੍ਰੀਮਸ ਬੈਕਡੋਰ ਹੁੰਦਾ ਕਹਿੰਦੇ ਪੇਸ਼ੈਂਟ ਦੀ ਥਿੰਕਿੰਗ ਦਾ, ਯਾਨੀ ਕਿ ਇਹਦਾ ਕਹਿਣ ਦਾ ਮਤਲਬ ਕੀ ਆ ਕਿ ਕਿਸੇ ਪੇਸ਼ੈਂਟ ਦੇ ਡ੍ਰੀਮਸ ਤੋਂ ਉਹ ਪੇਸ਼ੈਂਟ ਦੀ ਥਿੰਕਿੰਗ ਦਾ ਪਤਾ ਲਾਇਆ ਜਾ ਸਕਦਾ ਵਾ ਜੀ, ਕਿਸੇ ਪਰਸਨ ਦੇ ਡ੍ਰੀਮਸ ਤੋਂ ਉਹ ਪਰਸਨ ਦੀ ਥਿੰਕਿੰਗ ਦਾ ਪਤਾ ਲਾਇਆ ਜਾ ਸਕਦਾ। ਕਿਵੇਂ, ਦੇਖੋ ਸਾਹਮਣੇ ਲਿਖਿਆ ਪਿਆ ਤੁਹਾਡੇ, ਕਹਿੰਦੇ ਜਿਹੜਾ ਇਹ ਕੇਰਲਾ ਜੋ ਸੀਗਾ ਜੀ ਇਹ ਪਰਸਨ, ਕਹਿੰਦੇ ਸਟੱਡੀ ਕਦੀ ਕਰ ਚੁੱਕਾ ਵਾ ਡ੍ਰੀਮ ਦਾ ਯੂਜ਼ ਜਿਹੜਾ ਥੈਰੇਪੀ ਦੇ ਵਿੱਚ ਹੁੰਦਾ ਵਾ। ਕਹਿੰਦੇ ਪਰਸਨ ਕੀ ਕਹਿੰਦਾ, ਡ੍ਰੀਮਸ ਬੈਕਡੋਰ ਹੁੰਦਾ ਜੀ ਕਿਹਦਾ, ਪੇਸ਼ੈਂਟ ਦੀ ਥਿੰਕਿੰਗ ਦਾ, ਯਾਨੀ ਕਿ ਪੇਸ਼ੈਂਟ ਦੀ ਥਿੰਕਿੰਗ ਦੇ ਬਾਰੇ ਪਤਾ ਲਾਇਆ ਜਾ ਸਕਦਾ ਜੇ ਡ੍ਰੀਮਸ ਦਾ ਪਤਾ ਲੱਗ ਜੇ। ਡ੍ਰੀਮਸ ਰਵੀਲ, ਰਵੀਲ ਦਾ ਮਤਲਬ ਹੁੰਦਾ ਖੁਲਾਸਾ ਕਰਨਾ, ਦੱਸਣਾ। ਕਹਿੰਦੇ ਡ੍ਰੀਮਸ ਖੁਲਾਸਾ ਕਰਦੇ, ਸਟੱਫ ਦਾ ਮਤਲਬ ਹੁੰਦਾ ਚੀਜ਼ਾਂ, ਕੋਈ ਚੀਜ਼ ਥਿੰਕਸ। ਕਹਿੰਦੇ ਜੀ ਡ੍ਰੀਮਸ ਖੁਲਾਸਾ ਕਰਦੇ ਆ ਚੀਜ਼ਾਂ ਦਾ, ਕਿਹੜੀਆਂ ਚੀਜ਼ਾਂ,
ਕਹਿੰਦੇ ਅਬਾਊਟ ਯੂ, ਤੁਹਾਡੇ ਬਾਰੇ ਡ੍ਰੀਮਸ ਖੁਲਾਸਾ ਕਰਦੇ ਆ ਜੀ। ਯੂ ਡਿਡਨਟ ਨੋ ਵਾਸ ਦੇਅਰ ਸ਼ੀ ਸੇਜ਼। ਕਹਿੰਦੇ ਜੀ ਹੁਣ ਇਹਦੇ ਕਹਿਣ ਦਾ ਮਤਲਬ ਕੀ ਹੈ, ਗਾਂਹ ਜਾ ਕੇ ਦੇਖੋ ਕਹਿੰਦੇ ਥੈਰੇਪਿਸਟ ਸ਼ੀ ਟ੍ਰੇਨਸ ਟੂ ਵਰਕ ਵਿਦ ਪੇਸ਼ੈਂਟ ਡ੍ਰੀਮਸ ਆਰ। ਇਹਦੇ ਕਹਿਣ ਦਾ ਮਤਲਬ ਕੀ ਹੈ ਕਿ ਜੀ ਡ੍ਰੀਮਸ ਦੀ ਹੈਲਪ ਦੇ ਨਾਲ ਪੇਸ਼ੈਂਟ ਦੀ ਥਿੰਕਿੰਗ ਦਾ ਪਤਾ ਲਾਇਆ ਜਾ ਸਕਦਾ ਵਾ, ਡ੍ਰੀਮਸ ਖੁਲਾਸਾ ਕਰਦੇ ਆ ਪਰਸਨਸ ਦੇ ਬਾਰੇ। ਚਲੋ ਜਾ ਕੇ ਮੈਚ ਕਰਦੇ ਹਾਂ ਜੀ ਆਪਾਂ ਲੈਂਗੁਏਜ ਇੱਕ ਵਾਰੀ ਦੇਖ ਲਈ ਵੀ ਇਹ ਕੀ ਕਹਿਣਾ ਚਾਹੁੰਦੇ ਆ। ਦੇਖੋ ਜਾਣੀ ਕਿ ਆਹ ਵਾਲਾ ਵਰਡ ਕਿਤੇ ਨੇ ਲਿਖਿਆ ਸੀਗਾ, ਰੈਮ ਜੀ ਦੀ ਗੱਲ ਕੀਤੀ ਹੈ। ਫਿਰ ਕਹਿੰਦੇ ਜੀ ਪਤਾ ਲਾਉਣਾ, ਕਹਿੰਦੇ ਪੇਸ਼ੈਂਟ ਦੇ ਡ੍ਰੀਮ ਦੇ ਬਾਰੇ ਪਤਾ ਲਾਉਣਾ ਇਹ ਬੈਨੀਫਿਸ਼ਲ ਹੋ ਸਕਦਾ ਵਾ ਟ੍ਰੀਟਮੈਂਟ ਦੇ ਲਈ ਜੀ, ਕਿਉਂਕਿ ਕਹਿੰਦੇ ਜੀ ਇਹ ਰਿਵੀਲ ਕਰਦੇ ਆ ਜੀ। ਕਹਿੰਦੇ ਕੀ ਰਿਵੀਲ ਕਰਦੇ ਆ? ਥਿੰਕਿੰਗ ਰਿਵੀਲ ਕਰਦੇ ਆ ਜੀ। ਕਹਿੰਦੇ ਨੈਕਸਟ ਵਿੱਚ ਕਹਿੰਦੇ ਜੀ ਡ੍ਰੀਮਸ ਕਹਿੰਦੇ ਹੈਲਪ ਕਰਦੇ ਆ ਲੋਕਾਂ ਦੀ ਡਿਫੀਕਲਟੀ ਦਾ ਸਾਹਮਣਾ ਕਰਨ ਚ। ਨੈਕਸਟ ਕਹਿੰਦੇ ਜੀ ਡ੍ਰੀਮਸ ਰਿਮਾਈਂਡਰ ਹੁੰਦਾ ਹਿਊਮਨ ਡਿਜ਼ਾਇਰ ਦਾ। 14 ਦੇ ਵਿੱਚ ਕੀ ਕਹਿੰਦੇ ਸੀਗੇ? ਡ੍ਰੀਮਸ ਰੈਂਡਮਲੀ ਆਉਂਦੇ ਆ ਜੀ, ਤੇ ਕਹਿੰਦੇ ਥੋੜੀ ਜਿਹੀ ਰਿਸਰਚ ਜਿਹੜੀ ਆ ਉਹ ਸਿਗਨੀਫਿਕੈਂਟ ਆ ਜੀ, ਬੈਨੀਫਿਸ਼ਲ ਹੋ ਸਕਦੀ ਹੈ। ਕਿਹੜਾ ਮੈਚ ਹੋ ਰਿਹਾ ਜੀ ਤੁਹਾਡੇ ਹਿਸਾਬ ਨਾਲ? ਹਾਂਜੀ ਤਾਂ 10th ਕਿਹੜਾ ਮੈਚ ਹੋ ਰਿਹਾ ਜੀ? 10th ਨੰਬਰ, ਬਿਲਕੁਲ। ਟੈਂਥ ਦੇ ਵਿੱਚ ਪੇਸ਼ੈਂਟ ਦੀਆਂ, ਦੇਖੋ ਟ੍ਰੀਟਮੈਂਟ ਨੂੰ ਥੈਰੇਪੀ ਕਹਿਤਾ ਜੀ ਉਧਰ। ਥੈਰੇਪੀ ਦਾ ਮਤਲਬ ਕੀ ਹੁੰਦਾ? ਥੈਰੇਪੀ ਮੀਨਸ ਟ੍ਰੀਟਮੈਂਟ। ਜੇ ਕੋਈ ਪਰਸਨ ਕਵੇ ਕਿ ਮੈਂ ਥੈਰੇਪੀ ਲੈਣ ਚੱਲਿਆ, ਮੀਨਿੰਗ ਕਿ ਉਹ ਟ੍ਰੀਟਮੈਂਟ ਕਰਵਾਉਣ ਚੱਲਿਆ ਜੀ। ਤੇ ਥਿੰਕਿੰਗ, ਥਿੰਕਿੰਗ ਲਿਖਿਆ ਪਿਆ ਜੀ, ਬਾਕੀ ਸਾਰਾ ਕੁਝ ਮੈਚ ਹੋ ਰਿਹਾ ਜੀ ਇਹ ਚੀਜ਼ ਦਾ। ਹਾਂਜੀ ਜੀ, ਹੁਣ ਨੈਕਸਟ ਦੇਖਦੇ ਹਾਂ ਆਪਾਂ ਜੈਰੀ। ਸੋ ਇਹ ਆਪਾਂ ਨਾਮ ਜਾ ਕੇ ਉੱਥੇ ਦੇਖਦੇ ਹਾਂ ਕਿ ਰੀਡਿੰਗ ਦੇ ਵਿੱਚ ਆਪਾਂ ਕਿੱਥੇ ਸਰਕਲ ਕੀਤਾ ਸੀ, ਤਾਂ ਵਾਲੇ ਪੈਰੇ ਦੇ ਵਿੱਚ ਹੀ ਹੈ ਜੀ ਆਪਣੇ ਕੋਲ। ਸੋ ਆਪਾਂ ਦੇਖਦੇ ਨੇ ਕਿਹੜੀਆਂ ਕਿਹੜੀਆਂ ਸਟੇਟਮੈਂਟ ਦਿੱਤੀਆਂ। ਸਭ ਤੋਂ ਪਹਿਲਾਂ ਤੁਹਾਨੂੰ ਪਤਾ ਵੀ ਆਪਾਂ ਸੇ ਵਾਲੀ ਲਾਈਨ ਪੜ੍ਹਨੀ ਹੁੰਦੀ ਜਿਹ 'ਚ ਸੇਜ਼ ਲਿਖਿਆ ਹੁੰਦਾ ਜੀ, ਗਾਂਹ ਜਾ ਕੇ ਵੀ ਸੇਜ਼ ਹੀ ਲਿਖਿਆ, ਗਾਂਹ ਜਾ ਕੇ ਵੀ ਸੇਜ਼ ਹੀ ਲਿਖਿਆ। 3 ਲਾਈਨਾਂ ਵਾ ਜੀ, 3 ਲਾਈਨਾਂ ਆਪਾਂ ਨੂੰ ਪੜ੍ਹਨੀਆਂ ਪੈ ਸਕਦੀਆਂ ਜੀ। ਤੁਸੀਂ ਕੀ ਕਰ ਸਕਦੇ ਹੋ? ਪਹਿਲਾਂ 2 ਪੜ੍ਹ ਸਕਦੇ ਹੋ ਜਾ ਕੇ ਮੈਚ ਕਰ ਸਕਦੇ ਹੋ, ਜਾਂ ਹਾਂਜੀ ਕਈ ਵਾਰੀ 3 ਮੇਲ ਖੁਦ ਵਿੱਚ ਖਾਂਦੀਆਂ ਹੀ ਹੁੰਦੀਆਂ ਜੀ। ਚਲੋ ਆਪਾਂ ਦੇਖਦੇ ਹਾਂ ਪਹਿਲਾਂ ਕੀ ਕਹਿੰਦੇ ਜੀ ਇਹ ਸੇਜ਼ ਲਾਈਨ ਪੜ੍ਹਦੇ ਹਾਂ। ਵਨ ਥਿੰਗ ਦੈਟਸ ਯੂਨੀਕ, ਕਹਿੰਦੇ ਜੀ ਚੀਜ਼ ਹੈ ਇੱਕ ਜਿਹੜੀ ਯੂਨੀਕ ਹੈ ਜੀ। ਕਹਿੰਦੇ ਯੂਨੀਕ ਦਾ ਮਤਲਬ ਵੱਖਰੀ। ਕਿਹਨਾਂ ਦੇ ਬਾਰੇ? ਮੈਮਲਸ ਤੇ ਬਰਡਸ। ਹੁਣ ਇਹ ਕਿਹਨਾਂ ਦੀ ਗੱਲ ਕਰੀ ਜਾਂਦੇ ਆ? ਹੁਣੇ ਤਾਂ ਦੇਖੋ ਜਾਨਵਰਾਂ ਦੀ ਗੱਲ ਹੋਈ ਜਾਂਦੀ ਹੈ ਜੀ, ਹਿਊਮਨਸ ਦੀ ਗੱਲ ਨਹੀਂ ਹੁੰਦੀ ਇੱਥੇ। ਕਹਿੰਦੇ ਜੀ ਇੱਕ ਚੀਜ਼ ਹੈ ਜੀ, ਕਹਿੰਦੇ ਯੂਨੀਕ ਹੈ, ਕਹਿੰਦੇ ਮੈਮਲਸ ਦੇ ਬਾਰੇ ਬਰਡਸ ਦੇ ਬਾਰੇ। ਕਿਹੜੀ ਚੀਜ਼ ਹੈ ਜੀ? ਕਿ ਜੀ ਕਹਿੰਦੇ ਦੈਟ ਦੇ ਰੈਗੂਲੇਟ ਬਾਡੀ ਟੈਂਪਰੇਚਰ, ਕਿ ਜੀ ਉਹ ਬਾਡੀ ਟੈਂਪਰੇਚਰ ਨੂੰ ਰੈਗੂਲੇਟ ਕਰ ਸਕਦੇ। ਦੇਖੋ ਪਹਿਲੀ ਲਾਈਨ ਤੇ ਆਪਾਂ ਪੜ੍ਹ ਵੀ ਲਈ, ਤੁਸੀਂ ਆਪਣੇ ਮਾਇੰਡ ਚ ਹੋਲਡ ਕਰਕੇ ਰੱਖਣੀ ਹੈ ਲਾਈਨ। ਪਹਿਲੀ ਲਾਈਨ ਕੀ ਸੀਗੀ? ਮੈਮਲ ਤੇ ਬਰਡਸ ਬਾਡੀ ਟੈਂਪਰੇਚਰ ਰੈਗੂਲੇਟ ਕਰ ਸਕਦੇ ਆ, ਬਸ ਪਹਿਲੀ ਲਾਈਨ ਹੋ ਗਈ ਜੀ। ਮਿੰਟੋ ਮਿੰਟ ਹੀ ਦੂਸਰੀ ਲਾਈਨ ਪੜ੍ਹ ਲੈਣੀ ਹੈ ਜੀ। ਦੇਅਰ ਇਜ਼ ਨੋ ਗੁੱਡ ਐਵੀਡੈਂਸ, ਇੱਥੇ ਕਹਿੰਦੇ ਸਬੂਤ ਨਹੀਂ ਹੈਗਾ। ਕਿਹੜੀ ਚੀਜ਼ ਦਾ ਸਬੂਤ ਨਹੀਂ ਹੈਗਾ? ਕਿ ਕੋਈ ਵੀ ਕਹਿੰਦੇ ਕੋਲਡ ਬਲੱਡਡ ਐਨੀਮਲ ਜਿਹੜਾ ਹੈਗਾ ਵਾ, ਤੁਹਾਨੂੰ ਇੱਕ ਚੀਜ਼ ਤਾਂ ਪਤਾ ਲੱਗ ਗਈ ਕਿ ਇਹ ਪਰਸਨ ਹਿਊਮਨਸ ਦੇ ਬਾਰੇ ਤਾਂ ਗੱਲਾਂ ਹੀ ਨਹੀਂ ਕਰ ਰਿਹਾ ਜੀ। ਤਾਂ ਮੈਂ ਤੁਹਾਨੂੰ ਕਹਿੰਦਾ ਹੁੰਦਾ ਕਿ ਇਹ 3 ਲਾਈਨਾਂ ਖੁਦ ਵਿੱਚ ਮਿਲਦੀਆਂ ਹੀ ਹੋਣਗੀਆਂ ਜੀ। ਕਹਿੰਦੇ ਜੀ ਇੱਥੇ ਕੋਈ ਵੀ ਸਬੂਤ ਨਹੀਂ ਹੈਗਾ ਕਿ ਕੋਲਡ ਬਲੱਡਡ ਐਨੀਮਲ ਜਿਹੜਾ ਹੈਗਾ ਵਾ ਹੈਜ਼ ਰੈਮ ਸਲੀਪ, ਆ ਰੈਮ ਦੀ ਕੋਈ ਫੁੱਲ ਫਾਰਮ ਹੋਊਗੀ ਜੀ। ਕਹਿੰਦੇ ਜੀ ਇੱਥੇ ਕੋਈ ਵੀ ਸਬੂਤ ਨਹੀਂ ਹੈਗਾ ਕਿ ਕੋਲਡ ਬਲੱਡਡ ਜਿਹੜੇ ਹੁੰਦੇ ਆ ਉਹਨਾਂ ਵਿੱਚ ਵੀ ਜਾਣੀ ਕਿ ਆਹ ਵਾਲੀ ਸਲੀਪ ਹੁੰਦੀ ਹੈ ਜੀ। ਸੋ ਆਪਾਂ ਦੂਸਰੀ ਲਾਈਨ ਵੀ ਪੜ੍ਹ ਲਈ, ਤੀਸਰਾ ਇੱਕ ਵਾਰੀ ਦੇਖਦੇ ਹਾਂ ਜੀ ਹੋਰ ਕੀ ਕਹਿਣਾ ਚਾਹੁੰਦੇ ਜੀ। ਕਹਿੰਦੇ ਜਿਹੜੀ ਰੈਮ ਸਲੀਪ ਹੁੰਦੀ ਹੈ ਉਹ ਹੀਟ ਅਪ ਕਰਦੀ ਹੈ ਬ੍ਰੇਨ ਨੂੰ, ਤੇ ਨੋਨ ਰੈਮ ਕਹਿੰਦੇ ਜੀ ਇਹਨੂੰ ਕੂਲ ਕਰਦੀ ਹੈ ਜੀ। ਕਹਿੰਦੇ ਹੁਣ ਤੁਹਾਨੂੰ ਪਤਾ ਵੀ ਇਹਨਾਂ ਦੇ ਵਿੱਚ ਤਾਂ ਹੁੰਦੀ ਹੋਈ ਨੀਗੀ ਜੀ ਰੈਮ। ਜੇ ਰੈਮ ਨਹੀਂ ਹੁੰਦੀ ਤਾਂ ਬ੍ਰੇਨ ਫਿਰ ਕੀ ਹੁੰਦਾ ਜੀ? ਬ੍ਰੇਨ ਕੀ ਹੁੰਦਾ ਵਾ? ਕੂਲ ਹੁੰਦਾ ਜੀ, ਮਤਲਬ ਇਹਦਾ। ਕਿਉਂਕਿ ਜੇ ਤਾਂ ਰੈਮ ਹੋਵੇ ਤਾਂ ਸਲੀਪ ਹੀਟ ਅਪ ਕਰ ਦਿੰਦੀ ਹੈ ਜੀ, ਤੇ ਜੇ ਨਾ ਹੋਵੇ ਤਾਂ ਕੂਲ ਅਪ ਕਰ ਦਿੰਦੀ ਹੈ ਜੀ। ਅੱਗੇ ਜਾ ਕੇ ਦੇਖਦੇ ਜੀ ਕੋਈ ਸੇਧ ਵਾਲੀ ਲਾਈਨ ਆਪਾਂ ਨੂੰ ਕੋਈ ਹੋਰ ਮਿਲਦੀ ਹੋਵੇ ਜੀ। ਅੱਗੇ ਜਾ ਕੇ ਜੇ ਆਪਾਂ ਦੇਖੀਏ ਤਾਂ ਹਾਂਜੀ ਲਾਸਟ ਵਾਲੀ ਲਾਈਨ ਪੜ੍ਹਦੇ ਜੀ, ਜਿਹੜੀ ਆਹ ਵਾਲੀ ਲਾਸਟ ਵਾਲੀ ਲਾਈਨ ਹੈ ਜੀ। ਹਨਾ ਕਹਿੰਦੇ ਜੀ ਇਹ ਦੇਖਦਾ ਵਾ, ਕਹਿੰਦੇ ਲਾਈਕਲੀ ਦਾ ਮਤਲਬ ਸੰਭਾਵਨਾ। ਕਹਿੰਦੇ ਸੰਭਾਵਨਾ ਵਾ ਜਿਹੜੀ ਰੈਮ ਸਲੀਪ ਹੈਗੀ ਹੈ ਜੀ, ਫੀਲਿੰਗ ਏ ਬੇਸਿਕ ਸਾਈਕੋਲੋਜੀਕਲ ਫੰਕਸ਼ਨ। ਕਹਿੰਦੇ ਸਰ ਦੇਖੋ ਜਾਣੀ ਕਿ ਬੇਸਿਕ ਦਾ ਮਤਲਬ ਇੱਕ ਨੋਰਮਲ ਜੀ ਚੀਜ਼ ਬਸ। ਕਹਿੰਦੇ ਜੀ ਰੈਮ ਸਿਰਫ ਇੱਕ ਬੇਸਿਕ ਸਾਈਕੋਲੋਜੀਕਲ ਫੰਕਸ਼ਨ ਹੁੰਦਾ ਵਾ, ਤੇ ਡ੍ਰੀਮਸ ਆਰ ਕਾਇੰਡ ਆਫ, ਤੇ ਡ੍ਰੀਮਸ ਕਹਿੰਦੇ ਆਹ ਵਾਲੀ ਕਾਇੰਡ ਦੇ ਹੁੰਦੇ ਆ ਜੀ। ਗਾਂਹ ਜਾ ਕੇ ਦੱਸਿਆ ਵੀ ਆ, ਕਹਿੰਦੇ ਬਾਏ ਪ੍ਰੋਡਕਟ ਹੁੰਦੀ ਆ, ਜਿਵੇਂ ਕਿ ਕਹਿੰਦੇ ਬੀਅਰ ਦੇ ਉੱਪਰ ਫੋਮ ਹੁੰਦੀ ਆ ਕਹਿੰਦੇ ਜਿਵੇਂ। ਹਾਂਜੀ ਆਹ ਵਾਲੇ ਵਰਡ ਦਾ ਮੀਨਿੰਗ ਕੀ ਹੁੰਦਾ ਵਾ? ਜਿਹੜੀ ਚੀਜ਼ ਬਾਹਲੀ ਜ਼ਿਆਦੇ ਜ਼ਰੂਰੀ ਨਾ ਹੋਵੇ ਜੀ, ਜਿਹੜੀ ਚੀਜ਼ ਬਾਹਲੀ ਜ਼ਿਆਦੇ ਜ਼ਰੂਰੀ ਨਾ ਹੋਵੇ ਜੀ। ਚਲੋ ਜਾ ਕੇ ਦੇਖਦੇ ਉਹਨੇ ਪਰਸਨ ਨੇ ਕੀ ਕਿਹਾ ਜੀ। ਦੇਖੋ ਪਹਿਲੀ ਗੱਲ ਤਾਂ ਪਰਸਨ ਹਿਊਮਨ ਦੇ ਬਾਰੇ ਤਾਂ ਗੱਲਾਂ ਨਹੀਂ ਕਰ ਰਿਹਾ ਜੀ,
ਫਿਰ ਇਹ ਕਹਿ ਰਿਹਾ ਜੀ ਰੈਮ ਹੀਟ ਅਪ ਕਰਦੀ ਹੈ ਬ੍ਰੇਨ ਨੂੰ, ਨੋਨ ਰੈਮ ਕੂਲ ਕਰਦੀ ਹੈ ਜੀ। ਗਾਂ ਇਹ ਕਹਿ ਰਿਹਾ ਕਿ ਜਿਹੜੀ ਆ ਰੈਮ ਹੁੰਦੀ ਹੈ ਚੀਜ਼, ਇਹ ਜ਼ਿਆਦਾ ਕਹਿੰਦੇ ਵੈਸੇ ਜ਼ਰੂਰੀ ਨਹੀਂ ਹੁੰਦੀ ਹੈ, ਇਹ ਸਿਰਫ ਇੱਕ ਬੇਸਿਕ ਫੰਕਸ਼ਨ ਹੈ ਜੀ। ਬੇਸਿਕ ਦਾ ਮਤਲਬ ਇੱਕ ਨੋਰਮਲ ਜਿਹਾ ਫੰਕਸ਼ਨ ਹੈ ਬਸ। ਗਾਂ ਜਾ ਕੇ ਫੋਰਿੰਗ ਐਗਜ਼ਾਮਪਲ ਦੇ ਕੇ ਦੱਸਿਆ, ਕਹਿੰਦੇ ਜਿਵੇਂ ਬੀਅਰ ਦੇ ਉੱਪਰ ਫੋਮ ਨਹੀਂ ਆਉਂਦੀ ਹੁੰਦੀ, ਫੋਰਿੰਗ ਐਗਜ਼ਾਮਪਲ ਜਦੋਂ ਬੀਅਰ ਨੂੰ, ਜਾਂ ਚਲੋ ਤੁਸੀਂ ਬੀਅਰ ਨੂੰ ਛੱਡੋ, ਤੁਸੀਂ ਕਿਸੇ ਵੀ ਕੋਲਡ ਡਰਿੰਕ ਨੂੰ ਜਦੋਂ ਗਲਾਸ ਦੇ ਵਿੱਚ ਪਾਓਗੇ, ਮੰਨ ਕੇ ਲਓ ਕੋਕ ਨੂੰ ਹੀ ਪਾ ਲਿਆ, ਤਾਂ ਉੱਤੇ ਫੋਮ ਆਉਂਦੀ ਹੁੰਦੀ, ਝੱਗ ਜੀ ਆਉਂਦੀ ਹੁੰਦੀ ਹੈ ਜੀ। ਕਹਿੰਦੇ ਜਿਵੇਂ ਉਹ ਕੋਕ ਦੇ ਉੱਪਰ ਝੱਗ ਆਈ ਆ, ਉਹ ਹੁਣ ਚੀਜ਼ ਦਾ ਕੋਈ ਫਾਇਦਾ ਤਾਂ ਹੈ ਨਹੀਂ ਨਾ ਆਪਾਂ ਨੂੰ। ਤੇ ਸੇਮ ਹੈ ਕਹਿੰਦੇ ਜਿਹੜੀ ਜਿਹੜੀ ਆਹ ਚੀਜ਼ ਹੁੰਦੀ ਹੈ ਰੈਮ ਵਾਲੀ ਚੀਜ਼ ਹੁੰਦੀ ਹੈ, ਇਹ ਇੱਕ ਸਿਰਫ ਬੇਸਿਕ ਸਾਈਕੋਲੋਜੀਕਲ ਫੰਕਸ਼ਨ ਹੈ ਜੀ। ਕਹਿੰਦੇ ਚਲੋ ਹੁਣ ਜਾ ਕੇ ਗੱਲਾਂ ਕਰਦੇ ਜੀ। ਹਾਂਜੀ ਜੀ, ਪਹਿਲੀ ਗੱਲ ਤਾਂ ਤੁਹਾਨੂੰ ਇਹ ਚੀਜ਼ ਸਾਰਿਆਂ ਨੂੰ ਪਤਾ ਹੋ ਕਿ ਜਿਹੜੀ ਚੀਜ਼ ਦੇ ਬਾਰੇ ਉਹ ਗੱਲਾਂ ਕਰੀ ਜਾਂਦਾ ਉਹ ਸਭ ਤੋਂ ਪਹਿਲੇ ਵਿੱਚ ਲਿਖੀ ਹੈ ਜੀ। ਡ੍ਰੀਮਸ ਕਹਿੰਦੇ ਸਮਟਾਈਮਸ ਹੁੰਦੇ ਆ, ਕਿਉਂ ਹਾਂਜੀ ਰੈਮ ਦੇ ਨਾਲ ਆਉਂਦੇ, ਜਾਣੀ ਕਿ ਆਹ ਵਾਲੀ ਚੀਜ਼ ਦੇ ਨਾਲ ਆਉਂਦੇ ਆ, ਕਿਉਂਕਿ ਕਹਿੰਦੇ ਨੋ ਮੋਰ ਦੈਨ ਏ ਟ੍ਰਿਵੀਅਲ, ਜਾਣੀ ਕਿ ਅਟੈਚਮੈਂਟ। ਦੇਖੋ ਟ੍ਰਿਵੀਅਲ ਦਾ ਮਤਲਬ ਕੀ ਹੁੰਦਾ, ਆਮ ਜੀ ਚੀਜ਼ ਜਿਹੜੀ ਹੁੰਦੀ ਆ, ਜਿਹੜੀ ਜ਼ਿਆਦਾ ਇੰਪੋਰਟੈਂਟ ਨਹੀਂ ਹੁੰਦੀ ਜੀ। ਸੋ ਪਹਿਲੇ ਦੀ ਵਰਡਿੰਗ ਹੈ ਰੈਮ ਦੇ ਬਾਰੇ ਗੱਲਾਂ ਕਰੀ ਜਾਂਦਾ ਜੀ ਪਰਸਨ। ਗਾਂ ਜਾ ਕੇ ਦੇਖੀਏ ਪੇਸ਼ੈਂਟ ਵਾਲਾ ਤਾਂ ਹੋ ਹੀ ਰਿਹਾ, ਕਹਿੰਦੇ ਡ੍ਰੀਮ ਲੋਕਾਂ ਦੀ ਹੈਲਪ ਕਰਦੇ ਆ ਡਿਫੀਕਲਟੀ ਨਾਲ ਕੋਪ ਅਪ ਕਰਨ ਲਈ, ਜਾਣੀ ਕਿ ਇਹ ਵਾਲੇ ਪਰਸਨ ਨੇ ਗੱਲਾਂ ਨਹੀਂ ਕੀਤੀਆਂ, ਤੇ ਬਾਅਦ ਚੋਂ ਹਿਊਮਨ ਡਿਜ਼ਾਇਰ ਦੀਆਂ ਗੱਲਾਂ ਨਹੀਂ ਕੀਤੀਆਂ ਜੀ ਪਰਸਨ ਨੇ, ਰੈਂਡਮਲੀ ਅੱਕਰ ਵਾਲੀਆਂ ਗੱਲਾਂ ਨਹੀਂ ਕੀਤੀਆਂ, ਤਾਂ ਕਿਹੜਾ ਮੈਚ ਹੋਇਆ ਜੀ, ਸਭ ਤੋਂ ਪਹਿਲੇ ਨੰਬਰ ਵਾਲਾ ਮੈਚ ਹੋਇਆ ਜੀ, ਕਿਉਂਕਿ ਇਹ ਪਰਸਨ ਨੇ ਕਿਹਦੀ ਗੱਲ ਕੀਤੀ ਸੀ, ਰੈਮ ਦੇ ਬਾਰੇ ਗੱਲਾਂ ਕਰ ਰਿਹਾ ਜੀ। ਤੇ ਟ੍ਰਿਵੀਅਲ ਦਾ ਮਤਲਬ ਕੀ ਹੁੰਦਾ, ਜਿਹੜੀ ਚੀਜ਼ ਜ਼ਰੂਰੀ ਨਾ ਹੋਵੇ ਬਾਲੀ ਜੀ। ਹਾਂਜੀ, ਤਾਂ ਚੱਲਦੇ ਆਪਾਂ ਹੋਰ ਜੀ, ਤਾਂ ਆ ਆਪਾਂ ਜਾ ਕੇ ਦੇਖਦੇ ਹਾਂ ਵੀ ਪਰਸਨ ਆਪਾਂ ਨੂੰ। ਸੋ ਆਪਾਂ ਇਹ ਸਰਕਲ ਕੀਤਾ ਹੋਇਆ ਸੀਗਾ ਜੀ। ਹਾਂਜੀ, ਸੋ ਇਹ ਬੈਕ ਵਾਲੇ ਪੇਜ ਤੇ ਆਪਣਾ ਫਸਟ ਪੇਜ ਦੇ ਉੱਪਰ ਹੈ ਜੀ। ਹਾਂਜੀ, ਧਿਆਨ ਨਾਲ ਪੜਿਓ ਜੀ ਕੀ ਕਹਿੰਦੇ। ਸੋ ਪਹਿਲਾਂ ਆਪਾਂ ਸੇਜ਼ ਵਾਲੀ ਲਾਈਨ ਹੀ ਪੜ੍ਹਦੇ ਹਾਂ ਜੀ, ਕਿਹਨੇ ਕਿਹਨੇ ਕਿਹਾ ਜੀ। ਤਾਂ ਦੇਖੋ ਆ ਪਹਿਲੀ ਲਾਈਨ ਹੀ ਜਿਹਦੇ ਵਿੱਚੋਂ ਇਹ ਸਟਾਰਟ ਹੋ ਰਿਹਾ ਵਾ, ਸੋ ਆਪਾਂ ਲਾਈਨ ਨੂੰ ਪੜ੍ਹਦੇ ਹਾਂ ਜੀ। ਕਹਿੰਦੇ ਇੱਕ ਹੋਰ ਐਕਟਿਵ ਪਾਰਟ ਆ ਕਹਿੰਦੇ ਬ੍ਰੇਨ ਦਾ। ਹੁਣ ਇਹ ਪਰਸਨ ਕਾਹਦੇ ਉੱਪਰ ਗੱਲਾਂ ਕਰ ਰਿਹਾ ਵਾ, ਬ੍ਰੇਨ ਦੇ ਕਿਸੇ ਪਾਰਟ ਉੱਪਰ ਗੱਲਾਂ ਕਰ ਰਿਹਾ, ਰੈਮ ਸਲੀਪ ਦੇ ਵਿੱਚ। ਦੇਖੋ ਹੁਣ ਇਹ ਪਰਸਨ ਵੀ ਰੈਮ ਦੇ ਬਾਰੇ ਗੱਲਾਂ ਕਰ ਰਿਹਾ ਵਾ, ਜਾ ਕੇ ਦੇਖਦੇ ਹਾਂ ਆਪਾਂ ਵੀ ਕੀ ਬਣਦਾ ਜੀ। ਕਹਿੰਦੇ ਬ੍ਰੇਨ ਦੇ ਵਿੱਚ ਇੱਕ ਹੋਰ ਐਕਟਿਵ ਪਾਰਟ ਆ ਕਹਿੰਦੇ ਰੈਮ ਸਲੀਪ ਦੇ ਵਿੱਚ, ਜਿਹੜਾ ਕਿ ਹਾਂਜੀ ਨਾਮ ਲਿਖਿਆ ਜੀ ਗਾਂ। ਕਹਿੰਦੇ ਨਾਮ ਕੀ ਹੁੰਦਾ ਜੀ, ਆਹ ਉਹਦਾ ਬਣਿਆ ਤਿੰਨ ਨਾਮ ਆ ਜੀ। ਕਹਿੰਦੇ ਕੋਰਟੈਕਸ ਮੇਨ ਉਹਨੂੰ ਕਿਹਾ ਗਿਆ ਜੀ। ਵਿੱਚ ਡਿਟੈਕਟ, ਡਿਟੈਕਟ ਦਾ ਮਤਲਬ ਪਤਾ ਲਾਉਣਾ, ਜਿਹੜਾ ਡਿਸਕ੍ਰੀਪੈਂਸੀ ਦਾ ਪਤਾ ਲਾਉਣਾ, ਡਿਸਕ੍ਰੀਪੈਂਸੀ ਦਾ ਮਤਲਬ ਡਿਫਰੈਂਸਸ, ਜਿਹੜਾ ਡਿਫਰੈਂਸ ਦਾ ਪਤਾ ਲਾਉਂਦਾ ਜੀ ਕਿ ਕੀ ਡਿਫਰੈਂਸ ਆ ਜੀ। ਸੋ ਗਾਂ ਵਾਲੀ ਲਾਈਨ ਚੋਂ ਆਪਣਾ ਨਾਮ ਸ਼ੁਰੂ ਹੋਇਆ ਸੀਗਾ ਜੀ ਵੈਸੇ, ਜਿਹੜਾ ਆਪਣਾ ਕਹਿੰਦੇ ਜੀ ਇੱਕ ਡਾਇਰੈਕਟਰ ਆ, ਸੋ ਡਾਇਰੈਕਟਰ ਥਿੰਕਸ, ਥਿੰਕਸ ਦਾ ਮਤਲਬ ਸੋਚਦਾ, ਕੀ ਸੋਚਦਾ ਜੀ। ਕਹਿੰਦੇ ਜੀ ਦੈਟ, ਕਹਿੰਦੇ ਜਿਹੜੀ ਇਹ ਚੀਜ਼ ਹੈ ਜੀ ਹੋ ਸਕਦੀ ਆ, ਵਾਈ ਪੀਪਲ ਆਫਨ ਫਿਗਰ ਆਊਟ ਥੋਰਨੀ। ਦੇਖੋ ਥੋਰਨੀ ਦਾ ਮਤਲਬ ਕੀ ਹੁੰਦਾ ਵਾ, ਬਹੁਤ ਜ਼ਿਆਦਾ ਭਿਆਨਕ। ਕਹਿੰਦੇ ਵੀ ਕਿਉਂ ਲੋਕ ਕਹਿੰਦੇ ਫਿਗਰ ਆਊਟ ਕਰਦੇ ਆ, ਥੋਰਨੀ ਦਾ ਮਤਲਬ ਬਹੁਤ ਜ਼ਿਆਦਾ ਭਿਆਨਕ ਪ੍ਰੋਬਲਮਸ ਕਹਿੰਦੇ ਜਿਹੜੀਆਂ ਡ੍ਰੀਮਸ ਦੇ ਵਿੱਚ ਕਾਹਤੋਂ ਦੇਖਦੇ ਆ ਜੀ। ਸੋ ਇਹ ਪਰਸਨ ਨੇ ਸੋਚਿਆ ਜੀ, ਕਹਿੰਦੇ ਵੀ ਕਿਉਂ ਲੋਕ ਕਹਿੰਦੇ ਆਪਣੇ ਡ੍ਰੀਮਸ ਦੇ ਵਿੱਚ ਡਰਾਉਣੀਆਂ ਚੀਜ਼ਾਂ ਨੂੰ ਦੇਖਦੇ ਆ ਜੀ। ਕਹਿੰਦੇ ਗਾਂ ਕੌਮਿਆਂ ਵਾਲੀ ਲਾਈਨ ਆਪਾਂ ਪੜ੍ਹਨੀ ਹੁੰਦੀ ਹੈ ਹਮੇਸ਼ਾ, ਯਾਦ ਰੱਖਿਓ, ਕਿਉਂਕਿ ਕਹਿੰਦੇ ਜੇ ਕਹਿੰਦੇ ਬ੍ਰੇਨ, ਜੇ ਕਹਿੰਦੇ ਬ੍ਰੇਨ ਸਰਵਿਸ ਜਿਹੜਾ ਹੈਗਾ ਜੀ, ਗਾਂ ਜਾ ਕੇ ਦੇਖਦੇ ਹਾਂ ਜੀ ਬ੍ਰੇਨ ਸਰਵਿਸ ਵਗੈਰਾ, ਫਿਗਰ ਆਊਟ ਕੀ ਹੈ ਜੀ। ਕਹਿੰਦੇ ਕਹਿੰਦੇ ਵਟ ਇਟ ਸ਼ੁੱਡ ਬੀ ਡੂਇੰਗ, ਧਿਆਨ ਨਾਲ ਦੇਖਿਓ ਜੀ। ਕਹਿੰਦੇ ਫਿਗਰ ਆਊਟ ਕੀਤਾ ਗਿਆ, ਕਹਿੰਦੇ ਬ੍ਰੇਨ ਸਰਵਿਸ ਜਿਹੜਾ ਹੈਗਾ ਵਾ ਜੀ, ਗਾਂ ਜਾ ਕੇ ਨਾਮ ਲਿਖਿਆ ਪਿਆ ਵਾ, ਤੇ ਕਹਿੰਦੇ ਟ੍ਰਾਈਜ਼ ਟੂ, ਕਹਿੰਦੇ ਜੀ ਇਹ ਟਰਾਈ ਕਰਦਾ ਕਿਹੜੀ ਚੀਜ਼ ਦੀ, ਫਿਗਰ ਆਊਟ ਦਾ ਮਤਲਬ ਪਤਾ ਲਾਉਣਾ, ਕੀ ਪਤਾ ਲਾਉਂਦਾ ਜੀ ਕਹਿੰਦੇ ਇਹ ਚੀਜ਼। ਕਹਿੰਦੇ ਵਟ ਇਟ ਸ਼ੁੱਡ ਬੀ ਡੂਇੰਗ, ਬਈ ਕੀ ਕਰਨਾ ਚਾਹੀਦਾ ਵਾ, ਕਹਿੰਦੇ ਇਹ ਚੀਜ਼ ਪਤਾ ਲੱਗਦੀ ਹੈ ਜੀ। ਕਹਿੰਦੇ ਜਦੋਂ ਕਿਸੇ ਬੰਦੇ ਨੂੰ ਕਹਿੰਦੇ ਡਰਾਉਣੇ ਸੁਪਨੇ ਵਗੈਰਾ ਆਉਂਦੇ ਆ, ਥੋਰਨੀ ਪ੍ਰੋਬਲਮ ਵਗੈਰਾ ਉਹ ਦੇਖਦਾ ਵਾ, ਤਾਂ ਉਹ ਚੀਜ਼ ਕੀ ਫਿਗਰ ਆਊਟ ਹੁੰਦੀ ਉਹ ਚ, ਵਟ ਇਟ ਸ਼ੁੱਡ ਬੀ ਡੂਇੰਗ, ਬਈ ਕਿਹੜੀ ਚੀਜ਼ ਕਰਨੀ ਚਾਹੀਦੀ ਆ, ਉਹ ਕੋਈ ਨਾ ਕੋਈ ਸੁਜੈਸ਼ਨ ਹੁੰਦਾ ਜੀ। ਕਹਿੰਦੇ ਸ਼ੁੱਡ ਮੀਨਸ ਸੁਜੈਸ਼ਨ, ਜਾਂ ਫਿਰ ਕਹਿੰਦੇ ਹੋਰ ਇੱਕ ਕਿਹੜੀ ਚੀਜ਼ ਹੈ ਜੀ, ਵੈਦਰ ਆਵਰ ਐਕਸ਼ਨਸ, ਕਿ ਜਿਹੜੇ ਆਪਾਂ ਕੰਮ ਕਰ ਰਹੇ ਹਾਂ ਜੀ, ਜਿਹੜਾ ਹਿਊਮਨ ਇੱਕ ਕੰਮ ਕਰਦਾ ਵਾ ਕੋਈ ਨਾ ਕੋਈ, ਕਹਿੰਦੇ ਉਹ ਚੀਜ਼ ਕਨਫਲਿਕਟ ਦਾ ਮਤਲਬ ਕੀ ਹੁੰਦਾ ਵਾ, ਕਿ ਬਈ ਉਹ ਚੀਜ਼ ਮੈਚ ਨਹੀਂ ਹੁੰਦੀ ਜੀ, ਨੋਟ ਮੈਚ। ਕਨਫਲਿਕਟ ਦਾ ਮਤਲਬ ਹੁੰਦਾ ਝਗੜਾ ਕਰਨਾ, ਕਹਿੰਦੇ ਜਿਹੜੇ ਆਪਣੇ ਕੰਮ ਹੁੰਦੇ ਆ ਉਹ ਝਗੜਾ ਕਰਨ ਲੱਗ ਜਾਂਦੇ ਕਿਹੜੀ ਚੀਜ਼ ਨਾਲ, ਹੂ ਵੀ ਆਰ, ਹੀ ਕਹਿੰਦੇ ਲਈ ਲਾਇਆ ਵਾ ਜਿਹੜਾ ਆਪਣੇ ਉਹ, ਜਾਣੀ ਕਿ ਪਰਸਨ ਦਾ ਨਾਮ ਚੱਲੀ ਜਾਂਦਾ ਜੀ। ਤਾਂ ਧਿਆਨ ਨਾਲ ਦੇਖਿਓ ਜੀ,
ਕਹਿੰਦੇ ਜੀ ਜਿਹੜੀ ਆਪਾਂ ਥੋਰਨੀ ਪ੍ਰੋਬਲਮ ਵਗੈਰਾ ਦੇਖਦੇ ਹਾਂ ਜੀ ਕਹਿੰਦੇ ਤੇ ਗਾਂਹ ਜਾ ਕੇ ਲਿਖਿਆ ਕਹਿੰਦੇ ਇੱਕ ਸਰਵੇ ਬ੍ਰੇਨ ਦੇ ਸਰਵੇ ਚ ਵੀ ਉਹਨੇ ਕਿਹੜੀ ਚੀਜ਼ ਦਾ ਪਤਾ ਲਾਇਆ ਜੀ ਕਹਿੰਦੇ ਜੀ ਇਹ ਕਿਹੜੀ ਚੀਜ਼ ਫਿਗਰ ਆਊਟ ਹੁੰਦੀ ਆ ਕਹਿੰਦੇ ਵਟ ਇਟ ਸ਼ੁੱਡ ਬੀ ਡੂਇੰਗ ਵੀ ਕਿਹੜੀ ਚੀਜ਼ ਕਰਨੀ ਚਾਹੀਦੀ ਹੈ ਜੀ ਕਹਿੰਦੇ ਤੇ ਕਹਿੰਦੇ ਜਿਹੜੇ ਆਪਣੇ ਕੰਮ ਹੁੰਦੇ ਆ ਜੋ ਇੱਕ ਪਰਸਨ ਬਈ ਕਰ ਰਿਹਾ ਵਾ ਉਹ ਕਹਿੰਦਾ ਕਈ ਵਾਰੀ ਕੀ ਹੋ ਜਾਂਦੇ ਝਗੜਾ ਹੋ ਜਾਂਦਾ ਉਹ ਕੰਮਾਂ ਦਾ ਕਿਹੜੀ ਚੀਜ਼ ਨਾਲ ਬਈ ਜੋ ਆਪਾਂ ਹੈਗੇ ਆ ਯਾਨੀ ਕਿ ਆਪਣੀ ਰਿਐਲਿਟੀ ਤੇ ਜਿਹੜੇ ਕੰਮ ਆਪਾਂ ਕਰ ਰਹੇ ਹਾਂ ਇਹ ਦੋਨੇ ਚੀਜ਼ਾਂ ਕਹਿੰਦੇ ਕੀ ਹੋ ਜਾਂਦੀਆਂ ਕਈ ਵਾਰੀ ਮੈਚ ਨਹੀਂ ਹੁੰਦੀਆਂ ਜੀ ਤੇ ਕਈ ਵਾਰੀ ਸੁਪਨੇ ਦੇ ਵਿੱਚ ਕੀ ਹੁੰਦਾ ਕੋਈ ਨਾ ਕੋਈ ਸੁਜੈਸ਼ਨ ਦਿੱਤਾ ਜਾ ਰਿਹਾ ਹੁੰਦਾ ਬਸ ਚਲੋ ਆਪਾਂ ਜਾ ਕੇ ਕੋਈ ਚੀਜ਼ ਮੈਚ ਕਰਦੇ ਹਾਂ ਜਾ ਕੇ ਦੇਖਦੇ ਹਾਂ ਬਈ ਲੈਂਗੁਏਜ ਕਿਹੜੀ ਮੈਚ ਹੋਈ ਹੈ ਜੀ ਹਾਂਜੀ ਧਿਆਨ ਨਾਲ ਦੇਖੋ ਜਿਹੜੇ ਆਪਣੇ ਹੋ ਗਏ ਜੀ ਸੋ ਨਹੀਂ ਆਪਾਂ ਹੁਣ ਪੜਾਂਗੇ ਸਵਾਹ ਵਾਲੀ ਚੀਜ਼ ਤਾਂ ਕੋਈ ਗੱਲ ਹੀ ਨਹੀਂ ਹੋਈ ਸੀ ਟ੍ਰਿਵਲ ਸਾਰੀ ਦੀ ਇਹਦੀ ਤਾਂ ਕੋਈ ਹੋਰ ਲੱਗਦਾ ਜੀ ਇਹਦਾ ਦਸਵਾਂ ਆਪਣਾ ਵੈਸੇ ਹੀ ਹੋ ਗਿਆ ਗਿਆਰਵਾਂ ਦੇਖਿਓ ਜੀ ਗਿਆਰਵੇਂ ਚ ਕੀ ਕਹਿੰਦੇ ਡਰੀਮਸ ਕਹਿੰਦੇ ਹੈਲਪ ਕਰਦੇ ਆ ਜੀ ਲੋਕਾਂ ਦੀ ਕੋਪ ਕਰਨ ਦੀ ਕਿਹਦੇ ਨਾਲ ਕੋਪ ਕਰਨ ਦੀ ਡਿਫੀਕਲਟੀਜ਼ ਉਧਰ ਲਿਖਿਆ ਪਿਆ ਸੀ ਡਿਫੀਕਲਟੀ ਸੁਣਨ ਕੀ ਹੁੰਦਾ ਜਿਹੜੀਆਂ ਯਾਨੀ ਕਿ ਥੋਰਨੀ ਪ੍ਰੋਬਲਮਸ ਹੁੰਦੀਆਂ ਜੀ ਕਹਿੰਦੇ ਤਾਂ ਕਹਿੰਦੇ ਡਰੀਮਸ ਜਿਹੜੀ ਹੁੰਦੇ ਆ ਹੈਲਪ ਕਰਦੇ ਆ ਜੀ ਕਹਿੰਦੇ ਲੋਕਾਂ ਦੀ ਹੈਲਪ ਕਰਦੇ ਆ ਕੋਪ ਦਾ ਮਤਲਬ ਸਾਹਮਣਾ ਕਰਨ ਦੀ ਕਾਹਦੇ ਨਾਲ ਸਾਹਮਣਾ ਕਰਨ ਦੀ ਡਿਫੀਕਲਟੀਜ਼ ਜਿਹੜੀਆਂ ਕਿ ਕਹਿੰਦੇ ਆਪਾਂ ਡੇ ਟਾਈਮ ਦੇ ਵਿੱਚ ਰੀਡਿੰਗ ਦੇ ਵਿੱਚ ਲਿਖਿਆ ਸੀਗਾ ਕਿ ਕਦੇ ਕਦੇ ਕੀ ਹੋ ਜਾਂਦਾ ਕਿ ਜਿਹੜਾ ਇੱਕ ਪਰਸਨ ਕੰਮ ਕਰਦਾ ਵਾ ਆਪਣੀ ਲਾਈਫ ਦੇ ਵਿੱਚ ਉਹ ਕੰਮ ਕਈ ਵਾਰੀ ਕੀ ਹੋ ਜਾਂਦੇ ਆ ਜੀ ਮਿਸਮੈਚ ਹੋ ਜਾਂਦੇ ਕਿਹੜੀ ਚੀਜ਼ ਦੇ ਨਾਲ ਜੋ ਪਰਸਨ ਹੈਗਾ ਵਾ ਇੱਕ ਯਾਨੀ ਕਿ ਹੂ ਵੀ ਆ ਤੇ ਕਹਿੰਦੇ ਜੀ ਇਹ ਡਰੀਮਸ ਵਗੈਰਾ ਕੀ ਸ਼ੁੱਡ ਸੁਜੈਸ਼ਨ ਵਗੈਰਾ ਦਿੰਦੇ ਆ ਇੱਕ ਪਰਸਨ ਨੂੰ ਸਲਾਹ ਵਗੈਰਾ ਦਿੰਦੇ ਆ ਕਾਹਦੀ ਸਲਾਹ ਦਿੰਦੇ ਆ ਕਿ ਕੀ ਕਰਨਾ ਚਾਹੀਦਾ ਵਾ ਆਹ ਵਾਲੀਆਂ ਲੈਂਗੁਏਜ ਲਿਖੀਆਂ ਸੀ ਜੀ ਉਹਦੇ ਫਿਰ ਕਹਿੰਦੇ ਡਰੀਮ ਨੂੰ ਸਮਝਣਾ ਇੱਕ ਰਿਮਾਈਂਡਰ ਹੁੰਦਾ ਵਾ ਹਿਊਮਨ ਡਿਜ਼ਾਇਰ ਡਿਜ਼ਾਇਰ ਦੀ ਤਾਂ ਕੋਈ ਗੱਲ ਹੀ ਨੀ ਕੀਤੀ ਜੀ ਸ਼ੁਰੂਆਤ ਵਾਲੇ ਦਿਨਾਂ ਦੇ ਵਿੱਚ ਕੋਈ ਵੀ ਨੀ ਗੱਲ ਹੋਈ ਜੀ ਏਦਾਂ ਦੀ ਤਾਂ ਡਰੀਮ ਕਹਿੰਦੇ ਰੈਂਡਮਲੀ ਆਉਂਦੇ ਆ ਜੀ ਕਹਿੰਦੇ ਤੇ ਲਿਮਿਟਡ ਰਿਸਰਚ ਕਹਿੰਦੇ ਜਿਹੜੀ ਉਹ ਕਹਿੰਦੇ ਜ਼ਰੂਰੀ ਹੈ ਜੀ ਮੈਨੂੰ ਧਿਆਨ ਨਾਲ ਦੱਸੋ ਵੀ ਕੀ ਕੋਈ ਮੈਚ ਹੋ ਰਿਹਾ ਜੀ ਹਾਂਜੀ 11th ਵਾਲਾ ਲੱਗ ਰਿਹਾ ਸਰ ਹਾਂਜੀ 11ਵੇਂ ਨੰਬਰ ਵਾਲਾ ਲੱਗ ਰਿਹਾ ਜੀ ਜੇ ਆਪਾਂ ਮੰਨ ਕੇ ਚੱਲੋ ਧਿਆਨ ਨਾਲ ਦੇਖਿਓ ਜੀ ਜੇ ਆਪਾਂ ਵਾਪਸ ਰੀਡਿੰਗ ਉੱਪਰ ਜਾਂਦੇ ਆ ਕਹਿੰਦੇ ਵੀ ਇਹ ਚੀਜ਼ ਕੀ ਫਿਗਰ ਆਊਟ ਕਰਦੇ ਆ ਕਹਿੰਦੇ ਕਹਿੰਦੇ ਵਟ ਇਟ ਸ਼ੁੱਡ ਬੀ ਡੂਇੰਗ ਕਹਿੰਦੇ ਚੀਜ਼ ਤੋਂ ਪਤਾ ਲੱਗਦਾ ਵਾ ਬਈ ਉਹ ਦੱਸਦੇ ਆ ਉਹ ਫਿਗਰ ਆਊਟ ਕਰਦੇ ਆ ਵੀ ਕੀ ਕਰਨਾ ਚਾਹੀਦਾ ਵਾ ਇੱਕ ਪਰਸਨ ਨੂੰ ਸਲਾਹ ਦਿੰਦੇ ਆ ਸਲਾਹ ਦੇਣ ਦਾ ਮਤਲਬ ਕੀ ਹੋ ਗਿਆ ਹੈਲਪ ਨੀ ਕਰਦੇ ਹੋ ਜੀ ਮਤਲਬ ਕਿ ਕਹਿੰਦੇ ਜੀ ਉਹ ਕਹਿੰਦੇ ਫਿਗਰ ਆਊਟ ਕੀ ਕਰਦੇ ਆ ਕਿ ਕੀ ਕਰਨਾ ਚਾਹੀਦਾ ਵਾ ਹੋਏ ਤਾਂ ਫਿਰ ਹੁਣ ਸਲਾਹ ਦੇਣ ਦਾ ਮਤਲਬ ਕੀ ਹੋ ਗਿਆ ਸਲਾਹ ਦੇਣ ਦਾ ਮਤਲਬ ਹੈਲਪ ਕਰਨਾ ਹੋ ਗਿਆ ਜੀ ਤੇ ਕਹਿੰਦੇ ਉਹ ਵਾਰੀਆਂ ਪ੍ਰੋਬਲਮਸ ਵਗੈਰਾ ਉਹ ਕੰਮ ਜਿਹੜੇ ਇੱਕ ਪਰਸਨ ਡੇ ਟਾਈਮ ਕਰਦਾ ਤੇ ਆਹ ਹੁਣ ਗਾਂਹ ਜਾ ਕੇ ਲਿਖਿਆ ਪਿਆ ਜੀ ਸਾਡੇ ਜਿਹੜੇ ਕੰਮ ਹੁੰਦੇ ਆ ਜੀ ਕਹਿੰਦੇ ਕੰਮ ਕਿਹੜੇ ਹੋ ਗਏ ਜੀ ਜਿਹੜੇ ਆਪਾਂ ਡੇ ਟਾਈਮ ਜਿੰਨੀਆਂ ਵੀ ਚੀਜ਼ਾਂ ਕਰਦੇ ਹਾਂ ਜੀ ਤਾਂ ਉਹਦੇ ਨਾਲ ਜਾ ਕੇ ਮੈਚ ਹੋ ਗਿਆ ਸੋ ਯਾਨੀ ਕਿ ਆਹ ਵਾਲਾ ਹੈਲਪ ਦੇ ਨਾਲ ਜਾ ਕੇ ਮੈਚ ਹੋ ਗਿਆ ਜੀ ਤਾਂ ਹਾਲੇ ਤੱਕਰ ਜੇ ਆਪਾਂ ਨੂੰ ਕੋਈ ਲੱਗ ਰਿਹਾ ਵਾ ਥੋੜਾ ਮੋਟਾ ਤਾਂ ਕਿਹੜਾ ਲੱਗ ਰਿਹਾ ਜੀ 11ਵੇਂ ਨੰਬਰਾਂ ਲੱਗ ਰਿਹਾ ਵਾ ਤੇ ਜੇ ਬਾਈ ਚਾਂਸ ਆਪਣਾ ਗਲਤ ਹੋਇਆ ਤਾਂ ਗਾਂਹ ਜਾ ਕੇ ਆਪਣਾ ਇੱਕ ਹੋਰ ਕੋਈ ਡਿੱਟੋ ਬਣਿਆ ਤਨਿਆ ਮੈਚ ਹੋ ਜੂਗਾ ਫਿਰ ਆਪਾਂ ਇਹ ਕੱਟ ਕੇ ਉਹ ਚੀਜ਼ ਨੂੰ ਲਾ ਦਾਂਗੇ ਜੀ ਤਾਂ ਫਿਲਹਾਲ ਹਜੇ ਕੀ ਹੈ ਜੀ ਫਿਲਹਾਲ ਹਜੇ ਆਪਣੇ ਕੋਲੇ ਡੀ ਮੈਚ ਹੋ ਰਿਹਾ ਸਭ ਤੋਂ ਨੇੜੇ ਚ ਜੇ ਬਾਈ ਚਾਂਸ ਗਲਤ ਹੋਇਆ ਜਾਂ ਕਿਸੇ ਹੋਰ ਪਰਸਨ ਦਾ ਨਾਮ ਆ ਗਿਆ ਕਿਉਂਕਿ ਜਿਹੜੇ ਪਰਸਨ ਲੰਘ ਚੁੱਕੇ ਉਹ ਪਰਸਨ ਤਾਂ ਮੈਚ ਹੋ ਨਹੀਂ ਰਹੇਗੇ ਜੀ ਤੇ ਜੇ ਤੁਹਾਡਾ ਗਲਤ ਹੋਇਆ ਤੁਹਾਨੂੰ ਡਰਨ ਦੀ ਲੋੜ ਨਹੀਂ ਕਿਉਂਕਿ ਆਹ ਵਾਲੇ ਤਿੰਨ ਨਾਮ ਦੇ ਵਿੱਚੋਂ ਜੇ ਕੋਈ ਮੰਨ ਕੇ ਲਓ 11ਵੇਂ ਨਾਲ ਮੈਚ ਹੁੰਦਾ ਵੀ ਹੋਇਆ ਫਿਰ ਤੁਸੀਂ ਡੀ ਕੱਟ ਕੇ ਕੀ ਕਰ ਦੇਣਾ ਹੁੰਦਾ ਉਹ ਪਰਸਨ ਦਾ ਨਾਮ ਲਿਖ ਦੇਣਾ ਹੁੰਦਾ ਕਿਉਂਕਿ ਯਾਨੀ ਕਿ ਆਹ ਵਾਲੇ ਤਿੰਨ ਤਾਂ ਹੁਣ ਆਪਣੇ ਸੇਫ ਜ਼ੋਨ ਚ ਜਾਵੜੇ ਤਾਂ ਹੁਣ ਆਪਣੇ ਸਮਝ ਲਓ ਸਹੀ ਆ ਪੂਰੇ ਜੀ ਹਾਂਜੀ ਸੋ ਹੁਣ ਆਪਾਂ ਚੱਲਦੇ ਹਾਂ ਰੋਬਰਟ ਕੋਲੇ ਜੀ ਆਪਾਂ ਸੀ ਵਾਲੇ ਕੋਲ ਚੱਲਦੇ ਹਾਂ ਜਾ ਕੇ ਦੇਖਦੇ ਰੋਬਰਟ ਕਿੱਥੇ ਲਿਖਿਆ ਪਿਆ ਜੀ ਦੋ ਨਾਮ ਉੱਥੇ ਇਕੱਠੇ ਲਿਖੇ ਪਿਆ ਸੀ ਹੋਪਸਨ ਵੀ ਲਿਖਿਆ ਪਿਆ ਸੀ ਚਲੋ ਜਾ ਕੇ ਦੇਖਦੇ ਜੀ ਹਾਂਜੀ ਤਾਂ ਆਪਣੇ ਕੋਲੇ ਓਕੇ ਤਾਂ ਆਪਣੇ ਕੋਲੇ ਨਾਮ ਲਿਖਿਆ ਪਿਆ ਸੀ ਰੋਬਰਟ ਹਾਂਜੀ ਤਾਂ ਆਹ ਚੀਜ਼ ਨੂੰ ਧਿਆਨ ਨਾਲ ਪੜ੍ਹ ਕੇ ਦੇਖੋ ਕੀ ਕਹਿੰਦੇ ਕਹਿੰਦੇ ਸਾਇੰਟਿਸਟ ਸਟਿਲ ਡੋਂਟ ਨੋ ਫੋਰ ਸ਼ੋਰ ਕਹਿੰਦੇ ਸਾਇੰਟਿਸਟ ਜਿਹੜੇ ਹੈਗੇ ਆ ਕਹਿੰਦੇ ਉਹ ਹਲੇ ਵੀ ਇਹ ਚੀਜ਼ ਨੂੰ ਪੱਕਾ ਕਹਿੰਦੇ ਜਾਣਦੇ ਨੀਗੇ ਜੀ ਭਾਵੇਂ ਕਿ ਕਹਿੰਦੇ ਦੇ ਹੈਵ ਲੋਟਸ ਆਫ ਥਿਊਰੀਜ਼ ਭਾਵੇਂ ਕਹਿੰਦੇ ਸਾਇੰਟਿਸਟ ਦੇ ਕੋਲੇ ਕਾਫੀ ਥਿਊਰੀਜ਼ ਹੈਗੀਆਂ ਜੀ ਕਹਿੰਦੇ ਕਹਿੰਦੇ ਔਨ ਵਨ ਸਾਈਡ ਕਹਿੰਦੇ ਜੇ ਆਪਾਂ ਵਨ ਸਾਈਡ ਦੇਖੀਏ ਤਾਂ ਕਹਿੰਦੇ ਸਾਇੰਟਿਸਟ ਲਾਈਕ ਸਾਇੰਟਿਸਟ ਕਹਿੰਦੇ ਕਿਹੜੀ ਚੀਜ਼ ਦੇ ਵਾਂਗੂ ਆ ਹਾਰਵਰਡ
ਆ ਹੁਣ ਇੱਕ ਨਾਮ ਲਿਖਿਆ ਜੀ ਹੈਂਡਸਨ ਜਿਹੜਾ ਆਪਣਾ ਸੀਗਾ ਜੀ ਹੈਬਸਨ ਹੂ ਬਲੀਵ ਜਿਹੜਾ ਕਹਿੰਦੇ ਬਲੀਵ ਕਰਦਾ ਵਾ ਡ੍ਰੀਮਸ ਕਹਿੰਦੇ ਜਿਹੜੇ ਹੁੰਦੇ ਆ ਜੀ ਉਹ ਕਹਿੰਦੇ ਰੈਂਡਮ ਹੁੰਦੇ ਆ ਜੀ ਰੈਂਡਮ ਦਾ ਮਤਲਬ ਕਿ ਡ੍ਰੀਮਸ ਕੋਈ ਵੀ ਆ ਸਕਦਾ ਜੀ ਆਪਾਂ ਨੂੰ ਡ੍ਰੀਮਸ ਕਹਿੰਦੇ ਰੈਂਡਮ ਹੁੰਦੇ ਆ ਜੀ ਕਹਿੰਦੇ ਅੱਗੇ ਜਾ ਕੇ ਦੇਖੀਏ ਤਾਂ ਕਹਿੰਦੇ 1970 ਦੇ ਵਿੱਚ ਕਹਿੰਦੇ ਹੈਬਸਨ ਤੇ ਨਾਲ ਉਹਦਾ ਇੱਕ ਸਾਥੀ ਸੀਗਾ ਰੋਬਰਟ ਕਹਿੰਦੇ ਦੋਨਾਂ ਜਣੇ ਰੱਖ ਕੇ ਸਰਪੋਸਟ ਇੱਕ ਚੀਜ਼ ਬਾਰੇ ਪਤਾ ਕੀਤਾ ਵਟ ਦੇ ਕਾਲ ਜਿਹਨੂੰ ਕੀ ਕਹਿੰਦੇ ਜਿਹਦਾ ਆ ਨਾਮ ਰੱਖਿਆ ਗਿਆ ਜੀ ਪਹਿਲਾਂ ਤੁਸੀਂ ਦੇਖੋ ਕਿ ਜਾਣੀ ਕਿ ਹੈਬਸਨ ਨੇ ਇੱਕ ਲਾਈਨ ਕਹੀ ਆ ਇਕੱਲੇ ਨੇ ਨੀਚੇ ਵਾਲੀ ਚੀਜ਼ ਤਾਂ ਦੋਨਾਂ ਨੇ ਰਲ ਕੇ ਕੀਤੀ ਹੈ ਨਾ ਨੀਚੇ ਵਾਲੀ ਚੀਜ਼ ਤਾਂ ਦੋਨਾਂ ਨੇ ਰਲ ਕੇ ਕੀਤੀ ਆ ਆਪਾਂ ਦੋਨਾਂ ਦੋ ਤਾਂ ਆਪਾਂ ਇਕੱਠੇ ਲਾ ਹੀ ਨਹੀਂ ਸਕਦੇ ਕਿਸੇ ਦੇ ਫੋਰ ਐਗਜ਼ਾਮਪਲ ਕਿ ਸੀ ਵੀ ਲਾ ਦਈਏ ਡੀ ਵੀ ਲਾ ਦਈਏ ਹੁਣ ਆਹ ਚੀਜ਼ ਤਾਂ ਪੋਸੀਬਲ ਹੋ ਹੀ ਨਹੀਂ ਸਕਦੀ ਪਹਿਲਾਂ ਇਕੱਲੇ ਹੋਪਸਨ ਵਾਲੀ ਲਾਈਨ ਪੜ੍ਹ ਕੇ ਚੱਲਦੇ ਹਾਂ ਫਿਰ ਆਪਾਂ ਕਿਉਂਕਿ ਜਿਹੜੀ ਆਹ ਵਾਲੀ ਚੀਜ਼ ਹੈ ਨਾ ਜਿਹੜੀ ਆਹ ਵਾਲਾ ਹਾਈਪੋਥੈਸਿਸ ਆ ਇਹ ਦੋਨਾਂ ਨੇ ਰਲ ਕੇ ਦਿੱਤਾ ਜੀ ਇਹ ਸੋ ਦੋ ਤਾਂ ਆਪਾਂ ਲਾ ਹੀ ਨਹੀਂ ਸਕਦੇ ਜੀ ਕਿਸੇ ਦੇ ਇਕੱਠੇ ਸਿੰਗਲ ਹੀ ਲਾ ਸਕਦੇ ਹੁੰਦੇ ਆਪਾਂ ਇੱਕ ਦਾ ਤਾਂ ਪਹਿਲਾਂ ਹੋਪਸਨ ਵਾਲੀ ਲਾਈਨ ਪੜ੍ਹ ਕੇ ਚੱਲਦੇ ਹਾਂ ਹੋਪਸਨ ਦਾ ਕੀ ਬਲੀਵ ਕਰਨਾ ਵਾ ਹੋਪਸਨ ਦਾ ਬਲੀਵ ਕਰਨਾ ਵਾ ਕਿ ਡ੍ਰੀਮਸ ਜਿਹੜੇ ਹੁੰਦੇ ਆ ਉਹ ਰੈਂਡਮ ਹੁੰਦੇ ਆ ਜੀ ਬਸ ਆਹ ਲਾਈਨ ਕੱਲੀ ਹਾਲੇ ਤੱਕ ਮੈਚ ਹੋਈ ਹੁਣ ਜੇ ਆਪਾਂ ਇਹਨੂੰ ਜਾ ਕੇ ਮੈਚ ਕਰੀਏ ਤਾਂ ਆਪਣੇ ਕੋਲ ਸਿਰਫ ਦੋ ਬਚਦੇ ਆ ਹੁਣ ਜੀ ਨਾਮ ਤਿੰਨ ਰਹਿੰਦੇ ਆ ਬਚਦੇ ਸਿਰਫ ਦੋ ਆ ਤਾਂ ਹੁਣ ਫਾਲਤੂ ਵੀ ਜਾਊਗਾ ਜੀ ਕੋਈ ਇੱਕ ਅੱਧਾ ਲਾਸਟ ਵਾਲੇ ਵਿੱਚ ਲਿਖਿਆ ਪਿਆ ਕਿ ਡ੍ਰੀਮਸ ਜਿਹੜੇ ਹੁੰਦੇ ਆ ਉਹ ਰੈਂਡਮਲੀ ਅਕਰ ਹੁੰਦੇ ਆ ਜੀ ਤੇ ਪਹਿਲੀ ਲਾਈਨ ਚ ਕਿਹਾ ਸੀਗਾ ਸਾਇੰਟਿਸਟ ਹਲੇ ਬਾਲਾ ਨਹੀਂ ਜਾਣਦੇ ਜੀ ਉਹ ਇੱਥੋਂ ਵਾਲੀਆਂ ਗੱਲਾਂ ਲਿਮਿਟਡ ਰਿਸਰਚ ਆਹ ਵਾਲੀ ਲੈਂਗੁਏਜ ਕਿਤਨਾ ਕਿਤੇ ਮੈਚ ਹੋ ਰਹੀ ਹੈ ਜੀ ਤੇ ਜੇ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਹੈਬਸਨ ਵਾਲਾ ਤਾਂ ਆਪਾਂ ਨੂੰ ਲੱਭ ਗਿਆ ਬੀ ਲੱਭ ਗਿਆ ਜੀ ਆਪਾਂ ਨੂੰ ਹੁਣ ਤੁਸੀਂ ਮੈਨੂੰ ਹੁਣ ਇਹ ਗੱਲ ਦੱਸੋ ਕਿ ਮੰਨ ਕੇ ਚੱਲੋ ਆਹ ਜਿਹੜਾ ਆਪਣੇ ਕੋਲੇ ਹੁਣ ਲਾਈਨਾਂ ਹੈਗੀਆਂ ਜੀ ਹੁਣ ਗਾਂਹ ਜਾ ਕੇ ਇੱਕ ਹਾਈਪੋਸਿਸ ਦਾ ਮਤਲਬ ਹੁੰਦਾ ਥਿਊਰੀ ਕਹਿੰਦੇ ਜੀ ਇਹ ਦੋਨਾਂ ਨੇ ਰਲ ਕੇ ਕਹਿੰਦੇ ਜੀ ਇੱਕ ਥਿਊਰੀ ਵਗੈਰਾ ਬਣਾਈ ਜਿਹਦਾ ਆ ਨਾਮ ਰੱਖਿਆ ਜਿਹੜੀ ਡਿਸਕ੍ਰਾਈਬ ਕੀ ਕਰਦੀ ਆ ਡ੍ਰੀਮਸ ਕਹਿੰਦੇ ਫਾਰਮ ਹੁੰਦੇ ਆ ਨਰਵ ਸਿਗਨਲ ਦੇ ਨਾਲ ਜੀ ਕਹਿੰਦੇ ਨਰਵ ਸਿਗਨਲ ਦੇ ਨਾਲ ਕਹਿੰਦੇ ਡ੍ਰੀਮਸ ਜਿਹੜੇ ਹੁੰਦੇ ਆ ਉਹ ਫਾਰਮ ਹੁੰਦੇ ਆ ਉਹ ਪੈਦਾ ਹੁੰਦੇ ਆ ਜੀ ਕਹਿੰਦੇ ਸੈਂਟ ਆਊਟ ਸੈਂਟ ਦਾ ਮਤਲਬ ਉਹ ਬੱਚੋਂ ਭੇਜੇ ਜਾਂਦੇ ਆ ਜੀ ਕਹਿੰਦੇ ਡਿਊਰਿੰਗ ਰੈਮ ਸਲੀਪ ਜਦੋਂ ਰੈਮ ਸਲੀਪ ਚ ਬੰਦਾ ਪਹੁੰਚ ਜਾਂਦਾ ਉਦੋਂ ਭੇਜੇ ਜਾਂਦੇ ਆ ਫਰੋਮ ਏ ਸਮਾਲ ਏਰੀਆ ਬ੍ਰੇਨ ਦਾ ਇੱਕ ਸਮਾਲ ਏਰੀਆ ਜਿਹਦਾ ਨਾਮ ਰੱਖਿਆ ਗਿਆ ਪੌਨਸ ਤਾਂ ਆਹ ਗੱਲਾਂ ਗਾਂਹ ਜਾ ਕੇ ਕੀਤੀਆਂ ਗਈਆਂ ਜਾ ਕੇ ਦੇਖਦੇ ਵੈਸੇ ਇਹ ਦੋ ਇਕੱਠੇ ਪਰਸਨ ਨੇ ਰਲ ਕੇ ਕੀਤਾ ਵਾ ਤਾਂ ਕਰਕੇ ਵੈਸੇ ਕਿਸੇ ਦਾ ਹੋ ਨਹੀਂ ਸਕਦਾ ਜੀ ਕਿਉਂਕਿ ਇਹ ਤਾਂ ਦੋਨੇ ਇਕੱਠੇ ਕਹੀ ਜਾਂਦੇ ਆ ਜੀ ਹਿਊਮਨ ਡਿਜ਼ਾਇਰ ਦੀ ਕੋਈ ਗੱਲ ਨਹੀਂ ਹੋਈ ਮਤਲਬ ਕਿ ਨਿਕਲਿਆ ਜੀ ਇਹਦਾ ਇਹਦਾ ਮਤਲਬ ਆਹ ਵਾਲੇ ਪਰਸਨ ਨੇ ਇਕੱਲੇ ਨੇ ਕੁਝ ਨਹੀਂ ਕੀਤਾ ਜੀ ਜਿਹੜਾ ਰੋਬਰਟ ਵਾਲਾ ਹੈਗਾ ਇਹ ਪਰਸਨ ਨੇ ਇਕੱਲੇ ਨੇ ਕੁਝ ਨਹੀਂ ਕੀਤਾ ਜਾਣੀ ਕਿ ਹੋਪਸਨ ਵਾਲਾ ਤਾਂ ਆਪਾਂ ਲਾਤਾ ਜੀ ਰੋਬਰਟ ਨੇ ਇਕੱਲੇ ਨੇ ਰਲ ਕੇ ਕੁਝ ਨਹੀਂ ਕੀਤਾ ਰੋਬਰਟ ਨੇ ਹੋਪਸਨ ਦੇ ਨਾਲ ਕੋਈ ਚੀਜ਼ ਕੀਤੀ ਸੀ ਕੋਈ ਥਿਊਰੀ ਪਰ ਉਹ ਥਿਊਰੀ ਵਰਤਨ ਲਿਖਿਆ ਹੀ ਨਹੀਂ ਹੋਇਆ ਜੀ ਇਕੱਲਾ 12 ਰਹਿ ਗਿਆ ਆਪਣੇ ਕੋਲੇ ਤੇ ਉਹ ਮੈਚ ਨਹੀਂ ਹੋ ਰਿਹਾ ਜੀ ਤੇ ਮੈਨੂੰ ਧਿਆਨ ਨਾਲ ਦੱਸੋ ਫਿਰ ਕੀ ਜਿਹੜਾ ਸੀਓ ਕਿਸੇ ਦਾ ਹੈਗਾ ਵਾ ਕਿ ਉਹ ਜਸਟ ਫਾਲਤੂ ਗਿਆ ਜੀ ਹਾਂਜੀ ਜਿਹੜਾ ਸੀ ਵਾਲਾ ਹੈਗਾ ਜੀ ਹੈਗਾ ਜੀ ਉਹ ਕਿਸੇ ਦਾ ਫਾਲਤੂ ਨਹੀਂ ਸਰ ਉਹ ਫਾਲਤੂ ਤੇ ਹੁਣ ਆਪਾਂ ਨੂੰ ਜਾਨੀ ਕਿ ਆਹ ਵਾਲਾ ਫਾਈਂਡ ਆਊਟ ਕਰਨਾ ਚਾਹੀਦਾ ਤਾਂ ਸੈਗਮੈਂਟ ਵਾਲਾ ਨੋ ਸਰ ਨਹੀਂ ਜੀ ਤਾਂ ਲਾਸਟ ਉੱਪਰ ਜਿਹੜਾ ਬੱਚਾ ਜੀ ਉਹ ਤੁਸੀਂ ਟਾਈਮ ਸੇਵ ਕਰਨਾ ਜੇ ਤੁਸੀਂ ਵੈਰੀਫਾਈ ਕਰਨਾ ਚਾਹੁੰਦੇ ਹੋ ਉਹ ਵੀ ਤੁਸੀਂ ਮਿੰਟੋ ਮਿੰਟ ਹੀ ਕਰ ਸਕਦੇ ਹੋ ਹਿਊਮਨ ਡਿਜ਼ਾਇਰ ਦੀ ਗੱਲ ਕੀਤੀ ਗਈ ਆ ਹੁਣ ਬਸ ਕੀਵਰਡ ਚੱਕ ਲਓ ਕੋਈ ਪਹਿਲਾਂ ਵਾਲੇ ਦਿਨ ਤਾਂ ਪਹਿਲਾਂ ਵਾਲੇ ਦਿਨ ਕਿਹੜੇ ਹੁੰਦੇ ਆ ਜੀ ਪਰਸਨ ਦੇ ਇੱਕ ਦੇ ਨੈਚੁਰਲ ਜੀ ਗੱਲ ਆ ਚਾਈਲਡਹੁੱਡ ਨੂੰ ਹੀ ਆਪਾਂ ਪਹਿਲਾਂ ਵਾਲੇ ਦਿਨ ਕਹਿ ਦਿੰਦੇ ਹੁੰਦੇ ਆ ਜੀ ਤਾਂ ਇੱਥੇ ਕਿਸੇ ਨਾ ਕਿਸੇ ਤਰ੍ਹਾਂ ਦੀ ਧਿਆਨ ਨਾਲ ਜਾ ਕੇ ਦੇਖਿਓ ਤਾਂ ਆਹ ਡਿਜ਼ਾਇਰ ਦੀਆਂ ਗੱਲਾਂ ਕੌਣ ਕਰੀ ਜਾਂਦਾ ਜੀ ਸਿਗਮੰਡ ਗੱਲਾਂ ਕਰੀ ਜਾਂਦਾ ਚਾਈਲਡਹੁੱਡ ਕਿਹੜੇ ਡੇਜ਼ ਹੁੰਦੇ ਆ ਪਹਿਲਾਂ ਵਾਲੇ ਦਿਨ ਸ਼ੁਰੂਆਤ ਵਾਲੇ ਦਿਨ ਸੋ ਇਹ ਆਪਣੇ ਜਿਹੜੀ ਲਿਸਟ ਆਫ ਪੀਪਲ ਆ ਉਹ ਆਪਣੀ ਡਨ ਹੋ ਗਈ ਜੀ